क्यों मुगड़ मारी बैठा है ओए उठ भरावा चज कर लै क्यों मुगड़ मारी बैठा है ओए उठ भरावा चज कर लै कम तेरा तैनू करना पैना है चाहे कल कर लै ते चाहे अज कर लै तेरा गुआंढी अगे लंघ गया है तू पिछे बैठा हसदा है तेरा गुआंढी अगे लंघ गया है ते तू पिछे बैठा हसदा है तू भी तो बंदिया वर्गा है जे बंदा है तो लज कर लै कम तेरा करना पैना है चाहे कल कर लै चाहे अज कर लै कम तैनू करना पैना है चाहे कल कर लै चाहे अज कर लै ये लाइनां ने जी गुरदास राम आलम साहब शायर जिहड़े होए ने उन्हां दीआं लाइनां ने कि वह मुगड़ मारी बैठा है मुगड़ तो भाव शायद सुस्ती धार के जिहड़ा बंदा बैठा है जिहड़ा बंदा कम नूं इउं समझदा कि मेरे वसदा है नहीं उन्हां वास्ते लाइनां उन्हां ने लिखियां होणगीआं बहुत वधीआ लाइनां सो इन्हां लाइनां दे नाल मैं हाजर हां जगतार सिंह जग्गी सब तो पहलां जस पंजाबी देखने वाले तो पंजाबी माँ बोली प्यार करने वाले प्यारे प्यारे पंजाबियों मेरे वालों हमेशा की तरह प्यार भरी सत श्री अकाल नमस्कार आदाब सलाम हैलो है ते नाल नाल बहुत बहुत निघा स्वागत जी अज दे इस लाइव शो दे विच। सो अज असी एक खास गल करांगे कि अज एक वक्रा दिन है वैसे तो दिन बहुत सारे बने हुए ने अलग अलग जगह के अलग अलग त्यौहारों के दिन बने ने पर साड़ी सेहत नाल संबंधित भी बहुत सारे दिन ऐसे हैगे ने जिहड़े कि बनाए गए ने कि असी सेहत प्रति अवेयर होइए ਜਿਵੇਂ ਵਰਲਡ ਹਾਰਟ ਡੇ ਹੈਗਾ ਵਾ ਦਿਲ ਦਾ ਦਿਨ ਸਾਰਿਆਂ ਦਾ ਦਿਨ ਹੈਗੇ ਨੇ ਅਤੇ ਅੱਜ ਜਿਹੜਾ 21 ਸਤੰਬਰ ਦੀ ਅਗਰ ਗੱਲ ਕਰੀਏ ਤਾਂ 21 ਸਤੰਬਰ ਨੂੰ ਇੱਕ ਵਰਲਡ ਅਲਜ਼ਾਈਮਰ ਡੇ ਹੈ ਅਲਜ਼ਾਈਮਰ ਸਾਡੇ ਦਰਸ਼ਕ ਸਮਝਦੇ ਹੋਣਗੇ ਬਹੁਤ ਸਾਰੇ ਕੁਛ ਨਹੀਂ ਸਮਝਦੇ ਹੋਣਗੇ ਇੱਕ ਬਿਮਾਰੀ ਸਾਨੂੰ ਲੱਗ ਜਾਂਦੀ ਹੈ ਜੀ ਭੁੱਲਣ ਦੀ ਕਿ ਬੰਦਾ ਭੁੱਲ ਜਾਂਦਾ ਹੈ ਚੀਜ਼ ਕਿਹੜੀ ਕਿੱਥੇ ਰੱਖੀ ਸੀ ਉਹ ਭੁੱਲ ਗਿਆ ਕੋਈ ਗੱਲ ਜਿਹੜੀ ਹੈ 10 ਮਿੰਟ ਪਹਿਲਾਂ ਯਾਦ ਸੀ ਉਦੋਂ ਭੁੱਲ ਗਏ ਜੇ ਨਹੀਂ ਲਿਖੀ ਤਾਂ ਭੁੱਲ ਜਾਂਦੀ ਆ ਇਹ ਭੁੱਲਣ ਦੀ ਸਮੱਸਿਆ ਅੱਜ ਕੱਲ੍ਹ ਇੱਕ ਤਾਂ ਕੰਮਾਂ ਕਾਰਾਂ ਜ਼ਿਆਦਾ ਰੁੱਝੇ ਹੋਣ ਕਰਕੇ ਵੀ ਹੈਗੀ ਆ ਪਰ ਇੱਕ ਇਹ ਪ੍ਰੋਬਲਮ ਹੈਗੀ ਸਾਡੀ ਸਰੀਰਕ ਤੌਰ 'ਤੇ ਵੀ ਸ਼ੁਰੂ ਹੋ ਜਾਂਦੀ ਜਦੋਂ ਅਤੇ ਉਦੋਂ ਬਾਅਦ ਇਹਦਾ ਕੋਈ ਨਾ ਕੋਈ ਇਲਾਜ ਕਰਾਉਣਾ ਬਣਦਾ ਜ਼ਰੂਰੀ ਹੈ ਕਿਉਂਕਿ ਸਭ ਤੋਂ ਜ਼ਰੂਰੀ ਚੀਜ਼ ਹੀ ਇਹ ਹੈਗੀ ਆ ਅਗਰ ਸਾਨੂੰ ਕੋਈ ਚੀਜ਼ ਹੀ ਨਹੀਂ ਯਾਦ ਹੈਗੀ ਤਾਂ ਅਸੀਂ ਗਏ ਕਿੱਥੇ ਹਾਂ ਅਤੇ ਜਾਣਾ ਕਿੱਥੇ ਆ ਕਿੱਥੇ ਨਹੀਂ ਜਾਣਾ ਇੱਥੋਂ ਤੱਕ ਨੌਬਤ ਆ ਜਾਂਦੀ ਤਾਂ ਹੌਲੀ ਹੌਲੀ ਪੂਰੀ ਤਰ੍ਹਾਂ ਬੰਦੇ ਦੀ ਯਾਦਾਸ਼ਤ ਜਿਹੜੀ ਆ ਗੁੰਮ ਹੋ ਜਾਂਦੀ ਹੈ ਇਸ ਤੋਂ ਪਹਿਲਾਂ ਕਿ ਸਾਡੀ ਯਾਦਾਸ਼ਤ ਜਿਹੜੀ ਆ ਉਸ ਲੈਵਲ ਤੱਕ ਪਹੁੰਚੇ ਉਸ ਨੌਬਤ ਆਵੇ ਅਤੇ ਉਹਦਾ ਕੀ ਇਲਾਜ ਆ ਕਿਵੇਂ ਕਰ ਸਕਦੇ ਹਾਂ ਡਾਕਟਰ ਨਵਦੀਪ ਸ਼ਰਮਾ ਜੀ ਫੋਨ 'ਤੇ ਹੈਗੇ ਨੇ ਤੁਸੀਂ ਕਾਲ ਕਰਕੇ ਇਹਨਾਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਸਵਾਗਤ ਜੀ ਜਸ ਪੰਜਾਬੀ ਦੀ ਸਾਰੀ ਟੀਮ ਅਤੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਜੀ ਆ ਬੜਾ ਵਧੀਆ ਤੁਸੀਂ ਅੱਜ ਚੇਤਾ ਕਰਾਇਆ ਵੀ ਅੱਜ ਇਹ ਦਿਨ ਹੈਗਾ ਅਲਜ਼ਾਈਮਰ ਡੇ ਜਿਹੜਾ ਹੈਗਾ ਵਰਲਡ ਦਾ ਔਰ ਮੇਰੇ ਖਿਆਲ ਦੇ ਨਾਲ ਸਾਰਾ ਕੁਛ ਦਾਰੋਮਦਾਰੀ ਸਾਡੇ ਸਰੀਰ ਦਾ ਦਿਮਾਗ ਦੇ ਉੱਪਰ ਹੀ ਹੈਗਾ ਵੀ ਸਾਨੂੰ ਜਿਹੜੀ ਚੀਜ਼ ਚੇਤੇ ਹੈਗੀ ਆ ਤਾਂ ਉਹੀ ਕੰਮ ਕਰਨਾ ਸਭ ਤੋਂ ਮੇਨ ਕੰਮ ਦਿਮਾਗ ਦਾ ਹੀ ਹੈ ਬਾਕੀ ਜਿਹੜਾ 24 ਘੰਟੇ ਚੱਲਦਾ ਰਹਿੰਦਾ ਸੁੱਤਾ ਪਿਆ ਵੀ ਸੋਚੀ ਜਾਂਦਾ ਰਹਿੰਦਾ ਵੀ ਕੱਲ੍ਹ ਨੂੰ ਚੈੱਕ ਕਿਹਦੇ ਕੋਲ ਲੈਣਾ ਕਿਹਦੇ ਕੋਲ ਨਹੀਂ ਲੈਣਾ ਅਤੇ ਸੋ ਇਹ ਕੀ ਚੀਜ਼ ਹੈਗੀ ਹੈ ਜੀ ਇਹ ਅਲਜ਼ਾਈਮਰ ਕੀ ਹੈ ਅਤੇ ਕਿਵੇਂ ਸ਼ੁਰੂਆਤ ਇਹਦੀ ਹੁੰਦੀ ਹੈ ਦੇਖੋ ਨੋਰਮਲ ਭੁੱਲਣਾ ਇੱਕ ਆਮ ਆਪਾਂ ਸੋਚਦੇ ਹਾਂ ਕਿ ਚਲੋ ਉਮਰ ਹੋ ਰਹੀ ਹੈ ਅਤੇ ਹੁਣ ਚੀਜ਼ਾਂ ਤੇ ਭੁੱਲਣੀਆਂ ਹੀ ਨੇ ਹਾਂਜੀ ਸਿਆਣਾ ਕੋਈ ਹੋ ਜਾਂਦਾ ਹੈ ਅਤੇ ਆਪਾਂ ਕਹਿੰਦੇ ਜੀ ਸਤਰਿਆ ਬਤਰਿਆ ਗਿਆ ਵੈ ਕਿਉਂਕਿ ਮਜ਼ਾਕ ਚ ਲਿਆ ਜਾਂਦਾ ਅਕਸਰ ਨਾ ਜਿਵੇਂ ਜਦੋਂ ਕੋਈ ਥੋੜ੍ਹੀ ਏਜਡ ਬੰਦਾ ਨਾਮ ਭੁੱਲਦਾ ਨਾ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਜੇ ਦਾਦੀ ਦੇ ਕੋਲ ਚਾਰ ਪੋਤੇ ਨੇ ਤਾਂ ਇੱਕ ਪੋਤੇ ਦਾ ਨਾਮ ਦੀ ਜਗ੍ਹਾ ਦੂਜੇ ਪੋਤੇ ਦਾ ਨਾਮ ਬੋਲਦੇਗੀ ਉਹ ਆਪਾਂ ਹੱਸਦੇ ਹਾਂ ਹਾਸੇ 'ਚ ਟਾਲਦੇ ਹਾਂ ਇਹਨਾਂ ਚੀਜ਼ਾਂ ਨੂੰ ਕੁਛ ਹੱਦ ਤੱਕ ਭੁੱਲਣ ਨੂੰ ਇਗਨੋਰ ਵੀ ਕਰਨਾ ਚਾਹੀਦਾ ਵੈ ਜੇ ਥੋੜ੍ਹਾ ਬਹੁਤ ਚੀਜ਼ ਭੁੱਲ ਜਾਂਦੀ ਹੈ ਲੇਕਿਨ ਜਦੋਂ ਇਹ ਬਿਮਾਰੀ ਦਾ ਰੂਪ ਧਾਰਨ ਕਰ ਲਏ ਸਭ ਤੋਂ ਪਹਿਲੇ ਇਹਦੇ 'ਚ ਸ਼ੋਰਟ ਟਰਮ ਜਿਹੜੀ ਮੈਮਰੀ ਹੈ ਉਹ ਘਟਣੀ ਸ਼ੁਰੂ ਹੁੰਦੀ ਹੈ ਫਿਰ ਲੌਂਗ ਟਰਮ ਮੈਮਰੀ ਘਟਦੀ ਲੇਕਿਨ ਪਹਿਲੇ ਸ਼ੁਰੂ ਕੋਮਨ ਚੀਜ਼ਾਂ ਜਿਹੜੀਆਂ ਨੇ ਉਹ ਭੁੱਲਣੀਆਂ ਸ਼ੁਰੂ ਹੁੰਦੀਆਂ ਨੇ ਔਰ ਇਹ ਇੰਨਾ ਰਿਸਕੀ ਬਿਮਾਰੀ ਹੈ ਜੀ ਇਹਦੇ 'ਚ ਸ਼ੁਰੂਆਤ 'ਚ ਤਾਂ ਇਨਸਾਨ ਨਾਮ ਔਰ ਚੀਜ਼ਾਂ ਛੋਟੀ ਛੋਟੀ ਗੱਲਾਂ ਭੁੱਲਦਾ ਵੈ ਫਿਰ ਗ੍ਰੈਜੂਅਲੀ ਆਪਣੇ ਫੈਮਿਲੀ ਮੈਂਬਰਸ ਨੂੰ ਭੁੱਲਣ ਲੱਗ ਪੈਂਦਾ ਵੈ ਫੈਮਿਲੀ ਮੈਂਬਰਸ ਤੋਂ ਬਾਅਦ ਜਿਹੜਾ ਡੇਲੀ ਰੂਟੀਨ ਹੈ ਕਿ ਮੈਂ ਖਾਣਾ ਖਾਣਾ ਹੈ ਮੈਂ ਟੋਇਲਟ ਕਿਸ ਤਰ੍ਹਾਂ ਜਾਣਾ ਉਹ ਵੀ ਭੁੱਲਣਾ ਸ਼ੁਰੂ ਹੋ ਜਾਂਦਾ ਔਰ ਇਵੈਂਚੁਅਲੀ 3 ਸਾਲਾਂ ਤੋਂ ਲੈ ਕੇ 9 ਸਾਲਾਂ ਤੱਕ ਐਵਰੇਜ ਲਾਈਫ ਐਕਸਪੈਕਟੈਂਸੀ ਹੁੰਦੀ ਹੈ ਇੱਕ ਅਲਜ਼ਾਈਮਰਸ ਦੇ ਪੇਸ਼ੈਂਟ ਦੀ ਅੱਛਾ ਪੀਕ ਸਟੇਜ ਐਸੀ ਆ ਜਾਂਦੀ ਹੈ ਜਿੱਥੇ ਬੰਦਾ ਜੀਣਾ ਵੀ ਭੁੱਲ ਜਾਂਦਾ ਹੈ ਬਾਡੀ ਦੇ ਜਿਹੜੇ ਵਾਈਟਲ ਔਰਗਨਸ ਨੇ ਉਹ ਉਹਨਾਂ ਦੀ ਮੂਵਮੈਂਟਸ ਕੰਮ ਕਰਨਾ ਬੰਦ ਕਰ ਦਿੰਦੇ ਨੇ ਸਾਡੇ ਕੋਲ ਜਨਰਲੀ ਪੇਸ਼ੈਂਟਸ ਇਹਦੇ 'ਚ ਐਡਵਾਂਸ ਸਟੇਜ ਪਰ ਜਾ ਕੇ ਆਉਂਦੇ ਨੇ ਜਦੋਂ ਫੈਮਿਲੀ ਮੈਂਬਰਸ ਨੂੰ ਤਾਂ ਬੰਦਾ ਭੁੱਲ ਹੀ ਚੁੱਕਿਆ ਹੁੰਦਾ ਵਾ ਗੰਭੀਰ ਰੋਗ ਹੈ ਟਾਈਮ ਸਿਰ ਅਗਰ ਇਹਦਾ ਪ੍ਰਤੀਕਾਰ ਕਰ ਲਿਆ ਜਾਏ ਇਹਨੂੰ ਸੀਰੀਅਸਲੀ ਲੈ ਲਿਆ ਜਾਏ ਬਚਿਆ ਜਾ ਸਕਦਾ ਜੀ ਔਰ ਇਹੀ ਕਾਰਨ ਹੈ ਕਿ ਅਲਜ਼ਾਈਮਰਸ ਡੇ ਵੀ ਜਿਹੜਾ ਵੈ ਉਹ ਮਨਾਇਆ ਜਾਂਦਾ ਲੋਕਾਂ ਨੂੰ ਇਹਦੇ ਬਾਰੇ 'ਚ ਸੁਚੇਤ ਕਰਨ ਨੂੰ ਕਿਉਂਕਿ ਅਕਸਰ ਭੁੱਲਣ ਨੂੰ ਮਜ਼ਾਕ ਬਣਾ ਦਿੱਤਾ ਜਾਂਦਾ ਵੈ ਕਿਉਂਕਿ ਭੁੱਲਦਾ ਵੈ ਅਤੇ ਉਹਨੂੰ ਭੁਲੱਕੜ ਕਹਿ ਦਿੱਤਾ ਜਾਂਦਾ ਵੈ ਮਜ਼ਾਕ ਬਣਾ ਦਿੱਤਾ ਜਾਂਦਾ ਲੇਕਿਨ ਉਹਦਾ ਇਲਾਜ ਕਰਵਾਉਣ ਵਾਸਤੇ ਕੋਈ ਸੀਰੀਅਸਲੀ ਲੈਂਦਾ ਹੀ ਨਹੀਂ ਹੈ ਜੀ ਜੀ
ਅਤੇ ਇਹ ਬਿਮਾਰੀ ਜਿਹੜੀ ਹੈਗੀ ਹੈ ਤਾਂ ਅੱਜ ਕੱਲ੍ਹ ਦੇਖੀਏ ਤਾਂ ਜੀ ਅੱਜ ਕੱਲ੍ਹ ਤਾਂ ਉਮਰ ਦੇ ਹਿਸਾਬ ਨਾਲ ਨਹੀਂ ਲੱਗਦਾ, ਅੱਜ ਕੱਲ੍ਹ ਤਾਂ ਹਰ ਇੱਕ ਬੰਦੇ ਨੂੰ ਹੈਗੀ ਹੈ ਨਾ ਭੁੱਲਣਾ, ਕਿਸੇ ਨੂੰ ਕੁਛ ਭੁੱਲਣਾ, ਕਿਸੇ ਨੂੰ ਕੁਛ ਭੁੱਲਣਾ, ਪਰ ਬਾਹਲੇ ਲੋਕ ਐਸੇ ਦੇਖੇ ਨੇ ਜੀ ਬਹੁਤ ਜ਼ਰੂਰੀ ਕੰਮ ਜਿਵੇਂ ਕਿ ਫਲਾਈਟ ਹੈ, ਫਲਾਈਟ 'ਤੇ ਚੜ੍ਹਨਾ ਹੈ ਅਤੇ ਪਾਸਪੋਰਟ ਘਰੇ ਭੁੱਲ ਗਏ, ਇਹ ਇੱਦੂ ਵੱਡੀ ਗੱਲ ਕੀ ਹੋ ਸਕਦੀ ਹੈ? ਦੇਖੋ ਬੰਦਾ ਜਦੋਂ ਇਸ ਹੱਦ ਤੱਕ ਆ ਜਾਂਦਾ ਅਤੇ ਇਹ ਇੰਨੀ ਕਾਮਨ ਕਿਉਂ ਹੋ ਗਈ ਜੀ ਅੱਜ ਕੱਲ੍ਹ ਬਿਮਾਰੀ, ਬੰਦੇ ਜ਼ਿਆਦਾ ਬਿਜ਼ੀ ਰਹਿਣ ਕਰਕੇ ਜਾਂ ਹੋਰ ਕੋਈ ਕਾਰਨ ਹੈ? ਬਿਲਕੁਲ ਜੀ, ਦੇਖੋ ਜਦੋਂ ਕਿਸੇ ਵੀ ਚੀਜ਼ ਦਾ ਓਵਰ ਯੂਜੇਜ ਕੀਤਾ ਜਾਏ ਅਤੇ ਉਹਨੂੰ ਆਰਾਮ ਨਾ ਦਿੱਤਾ ਜਾਏ ਅਤੇ ਡੈਫੀਨੇਟਲੀ ਜਿਹੜਾ ਵਾ ਦੇਖੋ ਚੀਜ਼ ਖਰਾਬ ਹੁੰਦੀ, ਕੋਈ ਮਸ਼ੀਨ ਵੀ ਹੋਏ ਨੋਰਮਲ, ਉਹਨੂੰ ਚਲਾਈ ਜਾਈਏ ਬੰਦ ਕਰੀਏ ਹੀ ਨਾ, ਉਹਨੂੰ ਲੁਬਰੀਕੇਸ਼ਨ ਦਈਏ ਹੀ ਨਾ, ਅਤੇ ਉਹਨੇ ਖਰਾਬ ਹੀ ਹੋਣਾ। ਬ੍ਰੇਨ ਨੂੰ ਅੱਜ ਆਪਾਂ ਖਾਸ ਤੌਰ 'ਤੇ ਜੋ ਉਹਦੀ ਮੋਬਾਈਲ ਟੈਕਨੋਲੋਜੀ ਆਈ ਹੈ, ਦਿਨ ਦੀ ਸ਼ੁਰੂਆਤ ਹੱਥ 'ਚ ਫੋਨ ਦੇ ਨਾਲ ਹੁੰਦੀ ਹੈ, ਆਪਾਂ ਸਭ ਤੋਂ ਪਹਿਲੇ ਜਾਗਦੇ ਹਾਂ ਅਤੇ ਦੇਖਦੇ ਹਾਂ ਕਿ ਫੋਨ 'ਚ ਕੀ ਕੀ ਆਇਆ, ਅਤੇ ਦਿਨ ਦੇ ਜਿਹੜਾ ਅਖੀਰ ਹੈ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਸਾਨੂੰ ਲੱਗਦੀ ਹੈ ਉਹ ਮੋਬਾਈਲ 'ਤੇ ਲੱਗਦੀ ਹੈ। ਮਤਲਬ ਇਫੈਕਟਿਵਲੀ ਇਹ ਹੈ ਕਿ ਸਾਡੇ ਜਿਹੜੇ ਬ੍ਰੇਨ ਦੇ ਵਰਕਿੰਗ ਆਰਟਸ ਨੇ, ਬੇਸ਼ੱਕ ਆਪਾਂ ਬੈੱਡ 'ਤੇ ਬੜੇ ਰਿਲੈਕਸ ਉੱਠੇ ਹਾਂ ਜਾਂ ਬੜੇ ਹੀ ਰਿਲੈਕਸ ਆਪਾਂ ਸੌਣ ਦੀ ਤਿਆਰੀ ਕਰ ਰਹੇ ਹਾਂ, ਲੇਕਿਨ ਸਾਡੇ ਬ੍ਰੇਨ ਦੇ ਵਰਕਿੰਗ ਆਰਟਸ ਆਪਾਂ ਬਹੁਤ ਜ਼ਿਆਦਾ ਵਧਾ ਲਏ ਨੇ। ਬ੍ਰੇਨ ਨੂੰ ਰੈਸਟ ਕਿੰਨੀ ਦੇਰ ਮਿਲ ਰਹੀ ਹੈ? 5 ਘੰਟੇ, 4 ਘੰਟੇ, ਕਈ ਵਾਰੀ ਉਸ ਤੋਂ ਵੀ ਘੱਟ, ਔਰ ਉਹਦੇ ਨਾਲ ਬ੍ਰੇਨ ਆਪਣੇ ਆਪ ਨੂੰ ਰਿਪਲੈਨਿਸ਼ ਨਹੀਂ ਕਰ ਪਾ ਰਿਹਾ। ਸਾਡੇ ਬ੍ਰੇਨ ਦੇ ਅੰਦਰ ਨਾ ਇੱਕ ਨਿਊਰੋ ਟਰਾਂਸਮੀਟਰ ਹੁੰਦਾ ਵਾ, ਨਿਊਰੋ ਟਰਾਂਸਮੀਟਰ ਉਸ ਤਾਰ ਦੇ ਵਕਨ ਹੈ ਕਿ ਜਿਸ ਤਰ੍ਹਾਂ ਆਪਾਂ ਅਗਰ ਸਵਿੱਚ ਔਨ ਕਰੀਏ ਤੇ ਬਲਬ ਜਗ ਜਾਂਦਾ ਵਾ, ਹੁਣ ਸਵਿੱਚ ਤੋਂ ਲੈ ਕੇ ਬਲਬ ਤੀਕਰ ਮੈਸੇਜ ਕਿਹਨੇ ਦਿੱਤਾ? ਤਾਰ ਨੇ। ਇਨ ਦਾ ਸੇਮ ਵੇ ਸਾਡੇ ਬ੍ਰੇਨ ਦੇ ਅੰਦਰ ਨਿਊਰੋ ਟਰਾਂਸਮੀਟਰ ਨੇ ਜਿਹੜੇ ਬ੍ਰੇਨ ਨੂੰ ਮੈਮਰੀ ਨੂੰ ਹੋਲਡ ਕਰਨ 'ਚ ਮਦਦ ਕਰਦੇ ਨੇ, ਅੱਗੇ ਸਿਗਨਲ ਭੇਜਣ 'ਚ ਮਦਦ ਕਰਦੇ ਨੇ, ਉਹਨਾਂ ਨਿਊਰੋ ਟਰਾਂਸਮੀਟਰ ਦੀ ਰਿਪਲੈਨਿਸ਼ਮੈਂਟ ਦੀ ਜ਼ਰੂਰਤ ਹੁੰਦੀ। ਜਦੋਂ ਆਪਾਂ ਸੋਨੇ ਹਾਂ ਤੇ ਜਿੰਨਾ ਨਿਊਰੋ ਟਰਾਂਸਮੀਟਰ ਸਾਰੇ ਦਿਨ 'ਚ ਇਸਤੇਮਾਲ ਹੋਇਆ ਹੁੰਦਾ ਵਾ, ਉਹ ਦੁਬਾਰਾ ਬਣਦਾ ਵਾ ਔਰ ਸਾਡੇ ਸਰੀਰ ਨੂੰ ਚਾਹੀਦਾ ਹੁੰਦਾ ਵਾ। ਆਪਾਂ ਸੋਂਦੇ ਹੀ ਨਹੀਂ ਹਾਂ ਪ੍ਰੋਪਰ, ਉਹ ਨਿਊਰੋ ਟਰਾਂਸਮੀਟਰ ਆਪਾਂ ਵਰਤੀ 'ਤੇ ਜਾ ਰਹੇ ਹਾਂ ਜਿਹੜਾ ਪਹਿਲੇ ਦਾ ਬਣਿਆ ਵਾ, ਅੱਗੇ ਉਹਨੂੰ ਬਣਾ ਹੀ ਨਹੀਂ ਰਹੇ ਹਾਂ, ਉਹਦੇ ਕਰਕੇ ਹੌਲੀ ਹੌਲੀ ਨਿਊਰੋ ਟਰਾਂਸਮੀਟਰ ਘੱਟ ਜਾਂਦਾ ਵਾ, ਰਿਫਲੈਕਸਿਸ ਬੰਦੇ ਦੇ ਵੀਕ ਹੁੰਦੇ ਨੇ, ਮੈਮਰੀ ਲੋਸ ਹੋਣਾ ਸ਼ੁਰੂ ਹੁੰਦੀ ਹੈ। ਜਦੋਂ ਨਿਊਰੋ ਟਰਾਂਸਮੀਟਰ ਘੱਟਦਾ ਵਾ, ਬ੍ਰੇਨ ਪੂਰੀ ਕੋਸ਼ਿਸ਼ ਕਰਦਾ ਕੰਪਨਸੇਟ ਕਰਨ ਦੀ, ਉਹ ਵੀ ਓਵਰਵਰਕ ਕਰਦਾ ਵਾ ਔਰ ਇਵੈਂਚੁਅਲੀ ਜਿਹੜਾ ਵਾ ਉਹ ਬ੍ਰੇਨ ਦੇ ਅੰਦਰ ਚੇਂਜਿਸ ਆਉਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਆਪਾਂ ਇੱਕ ਐਡਵਾਂਸਡ ਸਟੇਜ ਦੇ ਅੰਦਰ ਕਿਸੇ ਅਲਜ਼ਾਈਮਰਸ ਪੇਸ਼ੈਂਟ ਦੇ ਬ੍ਰੇਨ ਦਾ MRI ਕਰਵਾਉਂਦੇ ਹਾਂ, CT ਸਕੈਨ ਕਰਵਾਉਂਦੇ ਹਾਂ, ਚੇਂਜਿਸ ਆਏ ਹੁੰਦੇ ਨੇ ਔਰ ਉਹ ਸ਼ੋਅ ਕਰਦੇ ਨੇ ਕਿ ਆਪਾਂ ਆਪਣੇ ਬ੍ਰੇਨ ਨਾਲ ਚੰਗਾ ਨਹੀਂ ਕੀਤਾ, ਬਹੁਤ ਜ਼ਿਆਦਾ ਓਵਰ ਯੂਜ਼ ਕੀਤਾ। ਦੇਖੋ ਡੈਫੀਨੇਟਲੀ ਜੈਨੇਟਿਕ ਰੀਜ਼ਨਸ ਵੀ ਨੇ ਜਿਹਨਾਂ ਦੀ ਫੈਮਿਲੀ 'ਚ ਪਹਿਲੇ ਹੀ ਇਹ ਡਿਜ਼ੀਜ਼ ਹੋਏ, ਹੋਰ ਵੀ ਕਾਰਨ ਨੇ, ਲੇਕਿਨ ਅਲਟੀਮੇਟਲੀ ਅਗਰ ਆਪਾਂ ਧਿਆਨ ਨਾਲ ਚੱਲੀਏ, ਆਪਣੇ ਸਰੀਰ ਦੇ ਸਭ ਤੋਂ ਇੰਪੋਰਟੈਂਟ ਔਰਗਨ ਦੀ ਸੰਭਾਲ ਕਰਕੇ ਚੱਲੀਏ, ਤਾਂ ਆਪਾਂ ਅਲਜ਼ਾਈਮਰਸ ਦੇ ਰੋਗ ਤੋਂ ਡੈਫੀਨੇਟਲੀ ਬਚ ਸਕਦੇ ਹਾਂ ਜੀ। ਇਹ ਦੇਖੋ ਜੀ, ਦਿਮਾਗ ਨੇ ਹੀ ਸਾਰੀਆਂ ਇੰਸਟਰਕਸ਼ਨ ਦੇਣੀ ਹੁੰਦੀ ਹੈ ਵੀ ਤੂੰ ਆਪਾਂ ਕਰੋ, ਹੱਥ ਮੈਂ ਚੱਕਦਾ, ਕੁਛ ਕਰਨਾ, ਬਾਏ ਕਰਨਾ, ਦਿਮਾਗ ਤੋਂ ਹੀ ਗੱਲ ਸ਼ੁਰੂ ਹੁੰਦੀ ਸਾਰੀ। ਅੱਛਾ, ਇੱਕ ਸਮੱਸਿਆ ਇਹ ਵੀ ਆਮ ਹੈ, ਮੇਰੇ 'ਚ ਵੀ ਹੈਗੀ, ਮੈਂ ਤੁਹਾਡੇ ਨਾਲ ਵੈਸੇ ਵੀ ਜ਼ਿਕਰ ਕੀਤਾ ਸੀ ਔਨ ਏਅਰ ਕਰਨ 'ਚ, ਮੈਨੂੰ ਕੋਈ ਹਰਜ ਨਹੀਂ ਹੈਗਾ ਕਿ ਭੁੱਲਣ ਦੀ ਤੁਸੀਂ ਗੱਲ ਕੀਤੀ ਹੈ, ਅਤੇ ਮੈਂ ਜਿਵੇਂ ਮੈਰੀ ਗੱਲ ਕਰਾਂ ਜਾਂ ਮੇਰੇ ਵਰਗੇ ਹੋਰ ਬੰਦੇ ਕਰਾਂ, ਮੈਂ ਜਿਸ ਬੰਦੇ ਨੂੰ ਜਿੱਥੇ ਮਿਲਿਆ ਉੱਥੇ ਹੀ ਉਹ ਬੰਦਾ ਮਿਲਦਾ ਤਾਂ ਮੈਨੂੰ ਯਾਦ ਹੈ। ਮੰਨ ਲਓ ਮੈਨੂੰ ਕਿਤੇ ਮਾਰਕੀਟ 'ਚ ਮਿਲਿਆ ਜਾਂ ਕਿਸੇ ਪ੍ਰੋਗਰਾਮ ਮੇਲੇ ਮੂਲੇ 'ਚ ਮਿਲ ਗਿਆ, ਤਾਂ ਪਹਿਲਾਂ ਇੱਕ ਵਾਰੀ ਸੋਚਣਾ ਪੈਂਦਾ ਯਾਰ ਇਹ ਬੰਦਾ ਮੈਂ ਕਿੱਥੇ ਦੇਖਿਆ, ਇਹਦੇ ਕੀ ਕਾਰਨ ਹੈਗੇ ਨੇ? ਇਹ ਵੈਸੇ ਇੱਕ ਤਾਂ ਉਹ ਜੋਕ ਜਿਹੜਾ ਬਣਿਆ ਹੁੰਦਾ ਵੀ ਬੰਦਾ ਇੰਨਾ ਭੁੱਲਣਹਾਰ ਹੋ ਗਿਆ ਸੀ, ਭੁੱਲ ਸ਼ਕਤੀ ਜਿਹੜੀ ਉਹਦੀ ਯਾਦਾਸ਼ਤ ਹੈਗੀ ਵੀ ਮਾਰਕੀਟ 'ਚ ਕਿਤੇ ਘਰ ਵਾਲੀ ਮਿਲੀ, ਉਹਨੂੰ ਕਹਿੰਦਾ ਭੈਣ ਜੀ ਤੁਹਾਨੂੰ ਕਿਤੇ ਦੇਖਿਆ ਲੱਗਦਾ, ਉਹ ਨੌਬਤ ਨਹੀਂ ਹੈ, ਪਰ ਇਹ ਨੌਬਤ ਕਾਫੀ ਲੋਕਾਂ 'ਚ ਹੈਗੀ ਆ ਕਿ ਜਦੋਂ ਕਿਸੇ ਬੰਦੇ ਨੂੰ ਜਿੱਥੇ ਮਿਲਦੇ ਹਾਂ ਰੋਜ਼, ਉੱਥੇ ਤਾਂ ਅਸੀਂ ਠਾਹ ਨਹੀਂ ਮਿਲਦੇ, ਬਾਹਰ ਜਦੋਂ ਦੇਖਦੇ ਹਾਂ ਤਾਂ ਇੱਕ ਵਾਰੀ ਸੋਚਣਾ ਪੈਂਦਾ ਇਹ ਕਿਹੜੀ ਬਿਮਾਰੀ ਹੈ। ਇਹ ਵੀ ਅਲਜ਼ਾਈਮਰ ਦੇ ਵਿੱਚ ਹੀ ਆਉਂਦੀ ਆ? ਐਸ ਸੱਚ ਦੇਖੋ ਜਦੋਂ ਤੱਕ ਲਿਮਿਟ ਤਿਕਨ ਹੈ ਅਲਜ਼ਾਈਮਰ 'ਚ ਨਹੀਂ ਆਉਂਦੀ ਕੋਈ ਵੀ ਮੈਮਰੀ ਲੋਸ, ਜਦੋਂ ਵੱਧ ਰਿਹਾ ਵਾ ਇੱਕ ਮੈਮਰੀ ਲੋਸ ਹੋਵੇ ਜਿਹੜਾ ਸਟੇਬਲ ਹੈ ਕਿ ਸਾਨੂੰ ਕੁਛ ਚੀਜ਼ਾਂ ਭੁੱਲਣੀਆਂ ਸ਼ੁਰੂ ਹੋਈਆਂ ਔਰ ਪਿਛਲੇ 5 ਸਾਲਾਂ ਤੋਂ 10 ਸਾਲਾਂ ਤੋਂ ਉੱਥੋਂ ਹੀ ਚੀਜ਼ਾਂ ਰੁਕੀਆਂ ਹੋਈਆਂ ਨੇ, ਉਨੀਆਂ ਕੁ ਭੁੱਲ ਰਹੀਆਂ ਨੇ ਜਿੰਨੀਆਂ ਪਹਿਲੇ ਭੁੱਲ ਰਹੀਆਂ ਸੀ, ਵੱਧ ਨਹੀਂ ਰਿਹਾ ਭੁੱਲਣਾ, ਫਿਰ ਉਹ ਅਲਜ਼ਾਈਮਰ 'ਚ ਨਹੀਂ ਹੈ, ਫਿਰ ਉਹ ਨੋਰਮਲ ਮੈਮਰੀ ਲੋਸ ਹੈ। ਜਿਹੜਾ ਆਸਪੈਕਟ ਮੈਮਰੀ ਦਾ ਤੁਸੀਂ ਕਹਿ ਰਹੇ ਹੋ ਉਹਨੂੰ ਕਹਿੰਦੇ ਆ ਸਮ੍ਰਿਤੀ। ਮੈਮਰੀ ਦੇ 3 ਆਸਪੈਕਟਸ ਨੇ, ਧੀ, ਧ੍ਰਿਤੀ ਔਰ ਸਮ੍ਰਿਤੀ। ਸਮ੍ਰਿਤੀ ਮੈਮਰੀ ਦਾ ਉਹ ਆਸਪੈਕਟ ਹੈ ਜਿਹਦੇ ਨਾਲ ਆਪਾਂ ਜਦੋਂ ਇੱਕ ਚੀਜ਼ ਯਾਦ ਕਰਨਾ ਚਾਹੀਏ ਉਦੋਂ ਯਾਦ ਆਏ, ਉਹ ਸਮ੍ਰਿਤੀ ਹੈ। ਅਤੇ ਸਮ੍ਰਿਤੀ ਆਮ ਤੌਰ 'ਤੇ ਸਭ ਤੋਂ ਪਹਿਲੇ ਘਟਦੀ ਹੈ, ਸਮ੍ਰਿਤੀ ਦੇ ਅੰਦਰ ਸਭ ਤੋਂ ਵੱਧ ਫਾਇਦਾ ਸ਼ੰਖ ਪੁਸ਼ਪੀ ਕਰਦੀ ਹੈ, ਇਮੀਡੀਏਟ ਜਿਹੜੀ ਮੈਮਰੀ ਹੈ ਉਹ ਬ੍ਰਹਮੀ ਉਹਨੂੰ ਵਧਾਉਂਦੀ ਹੈ, ਲੇਕਿਨ ਜਿਹੜੀ ਸਮ੍ਰਿਤੀ ਹੈ ਉਹਨੂੰ ਸ਼ੰਖ ਪੁਸ਼ਪੀ ਵਧਾਉਂਦੀ ਹੈ। ਔਰ ਅਗਰ ਆਪਾਂ ਡਿਫਰੈਂਸ਼ੀਏਟ ਕਰਨਾ ਕਿ ਸਾਨੂੰ ਅਲਜ਼ਾਈਮਰਸ 'ਤੇ ਨਹੀਂ ਹੋ ਰਿਹਾ
ਕਿ ਇਹ ਨੋਰਮਲ ਮੈਮਰੀ ਲੋਸ ਹੈ ਤੇ ਆਪਾਂ ਸਿਰਫ ਇਹ ਦੇਖਣਾ ਵਾ ਕਿ ਸਾਨੂੰ ਜਿੰਨਾ ਕੁ ਭੁੱਲਣਾ ਸ਼ੁਰੂ ਹੋਇਆ ਸੀ ਉਹ ਸਟੇਬਲ ਹੈ ਨਾ, ਵੱਧ ਤੇ ਨਹੀਂ ਰਿਹਾ ਅੱਗੇ। ਅਗਰ ਹਰ ਬੀਤ ਦੇ ਮਹੀਨੇ ਨਾਲ ਸਾਲ ਨਾਲ ਸਾਡੀ ਭੁੱਲਣ ਦੀ ਆਦਤ ਵਧੀ ਜਾ ਰਹੀ ਹੈ ਫਿਰ ਡੈਫੀਨੇਟਲੀ ਸਾਨੂੰ ਸੀ ਟੀ ਸਕੈਨ ਐਮ ਆਰ ਆਈ ਕਰਵਾਉਣਾ ਚਾਹੀਦਾ ਕਿ ਕੋਈ ਅੰਡਰਲਾਈਨ ਕਾਰਨ ਤਾਂ ਨਹੀਂ ਹੈ। ਪਲੱਸ ਸਾਨੂੰ ਚੈੱਕ ਕਰਵਾਉਣਾ ਚਾਹੀਦਾ ਕਿ ਕਿਤੇ ਸਾਨੂੰ ਐਲਜ਼ਾਈਮਰਸ ਤੇ ਨਹੀਂ ਹੋ ਰਿਹਾ, ਭੁੱਲਣਾ ਵਧਣਾ ਨਹੀਂ ਚਾਹੀਦਾ ਜੀ। ਜੀ ਡਾਕਟਰ ਸਾਹਿਬ, ਇੱਕ ਬ੍ਰੇਕ ਲੈਣੀ ਪਏਗੀ ਜੀ, ਬ੍ਰੇਕ ਤੋਂ ਬਾਅਦ ਫਿਰ ਅਸੀਂ ਇਸ ਤਰ੍ਹਾਂ ਗੱਲਾਂ ਕਰਾਂਗੇ। ਕਾਲਾਂ ਸਿਲਸਿਲਾ ਵੀ ਮੈਂ ਸਾਡੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਕਾਲਾਂ ਤੁਸੀਂ ਕਰਕੇ ਕੋਈ ਵੀ ਸਵਾਲ ਤੁਹਾਡਾ ਹੋਵੇ, ਅੱਜ ਦਾ ਤਾਂ ਵਿਸ਼ਾ ਹੀ ਬਹੁਤ ਵਧੀਆ ਹੈਗਾ। ਇਹ ਅਕਸਰ ਅਸੀਂ ਅਕਸਰ ਘਰਾਂ ਦੇ ਵਿੱਚ ਇਹ ਚੀਜ਼ ਦੇਖਣ ਦੇ ਵਿੱਚ ਆਈ ਹੈ, ਬੰਦਾ ਕੋਈ ਚੀਜ਼ ਰੱਖ ਕੇ ਭੁੱਲ ਜਾਂਦਾ ਮੈਂ ਕਿੱਥੇ ਰੱਖੀ ਸੀਗੀ। ਲੇਡੀਜ਼ ਜਿਹੜੀਆਂ ਨੇ ਈਵਨ ਕਈ ਵਾਰੀ ਗਹਿਣੇ ਰੱਖ ਕੇ ਕਿਤੇ ਭੁੱਲ ਜਾਂਦੀਆਂ ਅਤੇ ਮੁੜ ਕੇ ਉਹ ਲੱਭਦੇ ਨਹੀਂ, ਜਦੋਂ ਤੁਸੀਂ ਪੁਲਿਸ ਤੱਕ ਗੱਲ ਪਹੁੰਚ ਜਾਂਦੀ ਹੈ ਤਾਂ ਬਾਅਦ ਚੇਤਾ ਆਉਂਦਾ ਉਹ ਮੈਂ ਤਾਂ ਇਹ ਟੈਚੀਜ਼ ਰੱਖਣ ਦੀ ਬਜਾਏ ਸੋਫੇ ਥੱਲੇ ਵਿੱਚ ਰੱਖੀ, ਸੋਫੇ ਥੱਲੇ ਰੱਖੀ ਤਾਂ ਬਾਅਦ ਚੇਤਾ ਆਉਂਦਾ ਜਦੋਂ ਪੰਗਾ ਪੈ ਜਾਂਦਾ। ਸੋ ਇੱਕ ਇਹ ਬੜੀ ਬੜੀ ਸੰਜੀਦਾ ਬਿਮਾਰੀ ਆ, ਇਹਦਾ ਬਹੁਤ ਧਿਆਨ ਰੱਖਣ ਦੀ ਲੋੜ ਹੈਗੀ ਹੈ। ਤੁਸੀਂ ਵੀ ਆਪਣੀ ਕਾਲ ਕਰਕੇ ਡਾਕਟਰ ਸਾਹਿਬ ਨੂੰ ਸਵਾਲ ਕਰ ਸਕਦੇ ਹੋ, ਛੋਟੀ ਗੱਲ ਕਰਕੇ ਆਪਾਂ ਔਨਲਾਈਨ ਕਰ ਸਕਦੇ ਹੋ, ਹੁਣ ਲਾਈਵ ਪ੍ਰੋਗਰਾਮ 'ਚ ਕਰ ਸਕਦੇ ਹਾਂ। ਲੰਬੀ ਗੱਲ ਕਰਨੀ ਹੈ ਤਾਂ ਇਹਨਾਂ ਦਾ ਫੋਨ ਨੰਬਰ ਜਿਹੜਾ ਸਕਰੀਨ 'ਤੇ ਆਉਂਦਾ ਹੁੰਦਾ ਉੱਥੇ ਤੁਸੀਂ ਗੱਲ ਕਰ ਸਕਦੇ ਹੋ। ਫਿਲਹਾਲ ਬ੍ਰੇਕ ਲੈਂਦੇ, ਦੇਖਦੇ ਰਹੋ ਜਸ ਪੰਜਾਬੀ। ਹਾਜ਼ਰ ਜੀ, ਇੱਕ ਵਾਰ ਫਿਰ ਡਾਕਟਰ ਨਵਦੀਪ ਸ਼ਰਮਾ ਜੀ ਨਾਲ ਗੱਲ ਚੱਲ ਰਹੀ ਆ ਅਲਜ਼ਾਈਮਰ ਬਾਰੇ, ਭੁੱਲਣ ਦੀ ਬਿਮਾਰੀ ਜਿਹੜੀ ਅਕਸਰ ਹੈਗੀ ਆ। ਜਿਵੇਂ ਮੈਂ ਜ਼ਿਕਰ ਕੀਤਾ, ਕਈ ਤਾਂ ਚਲੋ ਭੁੱਲਦੇ ਨੇ, ਕਈ ਜਾਣ ਬੁੱਝ ਕੇ ਭੁੱਲਦੇ ਨੇ ਓਹੋ ਮੈਂ ਭੁੱਲ ਗਿਆ, ਪਰ ਇਹ ਅਸਲ ਦੇ ਵਿੱਚ ਇੱਕ ਬਿਮਾਰੀ ਹੈ ਬਹੁਤ ਸੀਰੀਅਸ, ਇਹਦੀ ਅਸੀਂ ਗੱਲ ਕਰ ਰਹੇ ਹਾਂ। ਡਾਕਟਰ ਸਾਹਿਬ ਨਾਲ ਫਿਰ ਜੁੜਦੇ ਹਾਂ, ਕਾਲਾਂ ਤੁਹਾਡੀਆਂ ਆਉਣੀਆਂ ਸ਼ੁਰੂ ਹੋ ਗਈਆਂ ਅਤੇ ਕਾਲਾਂ ਵੀ ਨਾਲ ਨਾਲ ਅਸੀਂ ਜ਼ਰੂਰ ਲਵਾਂਗੇ। ਜੀ ਡਾਕਟਰ ਸਾਹਿਬ, ਅੱਛਾ ਇਹ ਅਸੀਂ ਜ਼ਿਕਰ ਕਰਤਾ ਜੀ ਵੀ ਇਹਦੇ ਕਾਰਨ ਜਿਹੜੇ ਹੈਗੇ ਨੇ ਇਹਦੇ ਉਹ ਕੀ ਹੈ, ਕਾਰਨ ਕਿਹੜੀ ਚੀਜ਼ ਦੀ ਘਾਟ ਹੁੰਦੀ ਹੈ ਬੋਡੀ ਦੇ ਵਿੱਚ ਤਾਂ ਇਹ ਪ੍ਰੋਬਲਮ ਸ਼ੁਰੂ ਹੁੰਦੀ ਹੈ। ਇੱਕ ਤਾਂ ਅਸੀਂ ਗੱਲ ਕੀਤੀ ਹੈ ਵੀ ਨੀਂਦ ਦੀ ਪ੍ਰੋਪਰ ਰੈਸਟ ਨਹੀਂ ਹੈਗੀ, ਹੋਰ ਕੋਈ ਕਾਰਨ ਹੋਵੇ ਦੱਸੋ ਜੀ। ਪ੍ਰੋਪਰ ਜਿਹੜੀ ਬੈਲੈਂਸਡ ਡਾਇਟ ਨਾ ਹੋਣਾ, ਦੇਖੋ ਸਾਡਾ ਜਿਹੜਾ ਬ੍ਰੇਨ ਹੈ ਉਹ ਸਭ ਤੋਂ ਐਕਟਿਵ ਔਰਗਨ ਹੈ ਬੋਡੀ ਦਾ, ਜਿੰਨੀ ਗਲੂਕੋਜ਼ ਜਿੰਨੀ ਐਨਰਜੀ ਜਿੰਨੇ ਨਿਊਟ੍ਰੀਐਂਟਸ ਬ੍ਰੇਨ ਨੂੰ ਚਾਹੀਦੇ ਨੇ ਉਨੇ ਕਿਸੇ ਹੋਰ ਚੀਜ਼ ਨੂੰ ਨਹੀਂ ਚਾਹੀਦੇ ਹੈ ਬੋਡੀ ਦੇ ਅੰਦਰ। ਸਭ ਤੋਂ ਐਕਟਿਵ ਔਰਗਨ ਹੋਣ ਦੇ ਨਾਤੇ ਇਹਦੀਆਂ ਡਿਮਾਂਡਸ ਬੜੀਆਂ ਨੇ ਬੋਡੀ ਦੇ ਅੰਦਰ, ਔਰ ਸਾਡੀਆਂ ਜਿਹੜੀਆਂ ਡਾਇਟ ਨੇ ਅੱਜ ਦੀ ਡੇਟ 'ਚ ਸਵਾਦ ਦੇ ਮਾਮਲੇ 'ਚ ਆਪਾਂ ਕਾਫੀ ਕੁਛ ਸਿੱਖ ਗਏ ਹਾਂ, ਬੜੀਆਂ ਸਵਾਦ ਸਵਾਦ ਪਕਵਾਨ ਆ ਗਏ ਨੇ, ਨਿਊਟ੍ਰੀਸ਼ਨ ਦੇ ਮਾਮਲੇ 'ਚ ਉਹ ਬੈਲੈਂਸਡ ਨਹੀਂ ਹੈ। ਇਹੀ ਕਾਰਨ ਹੈ ਕਿ ਜਿਹੜੇ ਮਾਈਕਰੋ ਨਿਊਟ੍ਰੀਐਂਟਸ ਨੇ ਖਾਸ ਤੌਰ 'ਤੇ, ਹੁਣ ਫੋਰ ਐਗਜ਼ਾਮਪਲ ਆਪਾਂ ਗੱਲ ਕਰੀਏ ਲੀਥੀਅਮ ਸਾਡਾ ਆਪਾਂ ਇਹ ਤਾਂ ਸੁਣਦੇ ਬੀਕਾਸੋਲ ਖਾਓ ਜੀ, ਬੀ ਕੰਪਲੈਕਸ ਲਓ, ਕੈਲਸ਼ੀਅਮ ਖਾਓ, ਲੀਥੀਅਮ ਕਿਸੇ ਨੇ ਸੁਣਿਆ ਹੋਏਗਾ, ਕਈ ਛੋਟੇ ਛੋਟੇ ਐਸੇ ਮਾਈਕਰੋ ਨਿਊਟ੍ਰੀਐਂਟਸ ਨੇ ਜਿਹੜੇ ਕਿ ਰਿਕੁਆਇਰਡ ਨੇ ਬ੍ਰੇਨ ਨੂੰ ਹੈਲਦੀ ਰੱਖਣ ਵਾਸਤੇ, ਉਹ ਮਾਈਕਰੋ ਨਿਊਟ੍ਰੀਐਂਟਸ ਡਾਇਟ 'ਚ ਆਪਾਂ ਲੈਂਦੇ ਨਹੀਂ ਹੈ, ਉਹ ਮਿਸ ਨੇ ਡਾਇਟ ਦੇ ਅੰਦਰੋਂ, ਔਰ ਬ੍ਰੇਨ ਕੰਮ ਕਰੀ ਜਾਂਦਾ ਫਿਰ ਇੱਕ ਦਿਨ ਜਦੋਂ ਬਹੁਤ ਘਾਟ ਹੋ ਜਾਂਦੀ ਉਹਨਾਂ ਚੀਜ਼ਾਂ ਦੀ ਅਤੇ ਜਵਾਬ ਦੇ ਦਿੰਦਾ ਕੰਮ ਕਰਨਾ। ਫੋਰ ਐਗਜ਼ਾਮਪਲ ਲੀਥੀਅਮ ਦੀ ਅਗਰ ਘਾਟ ਹੋ ਜਾਏਗੀ ਤਾਂ ਬੰਦੇ ਨੂੰ ਹੋ ਜਾਂਦਾ ਵਾ ਜੀ ਬਾਈਪੋਲਰ ਡਿਸਆਰਡਰ, ਬੜੀ ਗੰਭੀਰ ਸਮੱਸਿਆ ਵਾ। ਕਈ ਚੀਜ਼ਾਂ ਨੇ ਐਸੀਆਂ ਜਿਹੜੀਆਂ ਕਿ ਬ੍ਰੇਨ ਦੀ ਡਾਇਟਰੀ ਡੈਫੀਸ਼ੀਐਂਸੀ ਕਰਕੇ ਹੁੰਦੀਆਂ ਨੇ, ਇਸ ਕਰਕੇ ਸਾਨੂੰ ਜਿੱਥੇ ਸਰੀਰ ਦਾ ਆਪਾਂ ਸੋਚਦੇ ਹਾਂ ਬ੍ਰੇਨ ਵਾਸਤੇ ਕੋਈ ਨਾ ਕੋਈ ਟੋਨਿਕ, ਕੋਈ ਨਾ ਕੋਈ ਸਪਲੀਮੈਂਟ ਨਿਊਟ੍ਰੀਐਂਟ ਜਦੋਂ ਆਪਾਂ ਖਾਸ ਤੌਰ 'ਤੇ 40s ਕਰੋਸ ਕਰ ਗਏ ਹਾਂ ਉਹ ਮਸਟ ਹੈ। ਅਗਰ ਆਪਾਂ ਬ੍ਰੇਨ ਦਾ ਸੰਭਾਲ ਨਹੀਂ ਕਰਾਂਗੇ ਤਾਂ ਕੱਲ੍ਹ ਨੂੰ ਜਿਹੜਾ ਵਾ ਪ੍ਰੋਬਲਮ ਇਹੋ ਜਿਹੀ ਅਲਜ਼ਾਈਮਰਸ ਵਸਗੀ ਆਏਗੀ। ਅਤੇ ਇਹ ਤੁਸੀਂ ਕੀ ਸੁਜੈਸਟ ਕਰਦੇ ਹੋ ਜੀ ਇਹਦੇ ਵਾਸਤੇ, ਤੁਹਾਡੇ ਕੋਲ ਕੀ ਆਯੁਰਵੇਦ ਦੇ ਵਿੱਚ ਕੀ ਹੈ? ਇਹ ਕਾਲ ਲੈ ਲਈਏ, ਉਸ ਤੋਂ ਬਾਅਦ ਫਿਰ ਅਗਲੀ ਗੱਲ ਕਰਦੇ ਸਵਾਲ ਦਾ ਜਵਾਬ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਕੀ ਪੁੱਛਣਾ ਚਾਹੁੰਦੇ ਜੀ ਡਾਕਟਰ ਸਾਹਿਬ ਨੂੰ? ਮੈਂ ਜੱਜ ਸਾਹਿਬ ਨਾਲ ਡਿਟੇਲ 'ਚ ਗੱਲ ਕਰਨ ਚਾਹੁੰਦਾ, ਫੋਨ ਨੰਬਰ ਫੋਨ ਨੰਬਰ ਸਕਰੀਨ 'ਤੇ ਆ ਰਿਹਾ ਜੀ, 888 ਟੋਲ ਫਰੀ ਨੰਬਰ ਹੈ 888-624-6224 ਅਤੇ 5925। ਟੀ ਵੀ ਦੀ ਆਵਾਜ਼ ਘੱਟ ਕਰਕੇ ਜੀ ਤੁਸੀਂ ਨੋਟ ਕਰ ਲਓ, ਟੀ ਵੀ 'ਤੇ ਵੀ ਆ ਰਿਹਾ, ਬੱਚੇ ਨੂੰ ਕਿਸੇ ਨੂੰ ਕਹਿ ਦਿਓ ਨੋਟ ਕਰ ਲੂਗੇ, 1-888-624-5925 5925 ਜੀ। ਤੁਹਾਡਾ ਕੋਈ ਸਵਾਲ ਹੈਗਾ ਤੁਸੀਂ? ਇੰਡੀਆ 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 ਅਮਰੀਕਾ ਵੀ ਇਹਨਾਂ ਦਾ ਹੈਗਾ ਜੀ, ਨਿਊਯਾਰਕ ਦੇ ਵਿੱਚ ਆਫਿਸ। ਮੈਂ ਹਾਂਜੀ ਇਹ ਇੰਡੀਆ, ਤੁਸੀਂ ਜਿੱਥੇ ਮਰਜ਼ੀ ਲਾਓ ਜੀ, ਦੁਨੀਆ ਦੇ ਕਿਸੇ ਵੀ ਕੋਨੇ 'ਚ ਲਾਓ, ਇਹ ਨੰਬਰ ਸਿੱਧਾ ਜਾਏਗਾ ਜੀ ਉਹਨਾਂ ਕੋਲ। ਚੰਡੀਗੜ੍ਹ ਹੈ ਜੀ, ਚੰਡੀਗੜ੍ਹ ਵੀ ਹੈ, ਅੰਮ੍ਰਿਤਸਰ ਵੀ ਹੈ, ਸਾਰੇ ਹੀ ਆ ਪੂਰੇ ਭਾਰਤ ਦੇ ਵਿੱਚ, ਇਹਨਾਂ ਦੇ 300 ਸਟੇਸ਼ਨ ਨੇ ਜੀ। ਤੁਸੀਂ ਫੋਨ ਕਰਕੇ ਟਾਈਮ ਫਿਕਸ ਕਰ ਲਿਓ ਅਤੇ ਜਿੱਥੇ ਵੀ ਤੁਹਾਨੂੰ ਸੂਤ ਬੈਠਦਾ ਹੋਇਆ ਉੱਥੇ ਚੱਲ ਜਾਓ। ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਜੀ ਡਾਕਟਰ ਸਾਹਿਬ। ਅਤੇ ਸੋ ਮੈਂ ਅੱਛਾ ਇਹ ਵੀ ਪਹਿਲਾਂ ਇਸ ਸਵਾਲ ਦਾ ਜਵਾਬ ਕਲੀਅਰ ਕਰ ਦਈਏ। ਇੱਕ ਤਾਂ ਇਹ ਹੈਗਾ, ਮੈਨੂੰ ਪਹਿਲਾਂ ਵੀ ਕਿਸੇ ਨੇ ਕੁਐਸਚਨ ਕੀਤਾ ਸੀਗਾ ਕਿ ਇਹ ਉਹ ਆਪਾਂ ਸਾਂਝਾ ਨਹੀਂ ਕੀਤਾ, ਅੱਜ ਕਰ ਲੈਂਦੇ ਹਾਂ ਨਾਲ ਨਾਲ। ਇੰਡੀਆ ਦੇ ਵਿੱਚ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ, ਕੋਈ ਟ੍ਰੀਟਮੈਂਟ ਕਰਵਾਉਣੀ ਹੋਵੇ, ਤਾਂ ਉਹ ਕਿੱਥੇ ਮਿਲ ਸਕਦੇ ਨੇ,
ਅਤੇ ਇੱਕ ਸਾਨੂੰ ਕਿਸੇ ਨੇ ਇਹ ਹੁਣ ਪਤਾ ਨਹੀਂ ਗੱਲ ਸਹੀ ਹੈ ਕਿ ਨਹੀਂ ਸਹੀ, ਮੈਨੂੰ ਔਨਰ ਪੁੱਛਣੀ ਚਾਹੀਦੀ ਕਿ ਨਹੀਂ ਪੁੱਛਣੀ ਚਾਹੀਦੀ, ਅਤੇ ਜਿਹੜੀ ਕੰਸਲਟੇਸ਼ਨ ਫੀਸ ਹੁੰਦੀ ਹੈ ਉਹ ਇੱਦਾਂ ਦੱਸ ਸਕਦੇ ਹਾਂ ਜਾਂ ਫੋਨ 'ਤੇ ਦੱਸ ਸਕਦੇ? ਦੇਖੋ ਅਗਰ ਕਿਸੇ ਨੇ, ਹਾਂਜੀ ਅਗਰ ਕਿਸੇ ਨੇ ਮੇਰੇ ਜਿਹੜਾ ਵਾ ਡਾਕਟਰ ਨੂੰ ਕਿਸੇ ਨੂੰ ਵੀ ਕਰਨਾ, ਕਿਉਂਕਿ ਦੇਖੋ ਜੱਗੀ ਜੀ ਰੋਜ਼ ਹਜ਼ਾਰਾਂ ਕਾਲਜ ਆਉਂਦੀਆਂ ਨੇ ਪਰਮਾਤਮਾ ਦੀ ਦਇਆ ਦੇ ਨਾਲ, ਔਰ ਸਾਰੀਆਂ ਕਾਲਜ ਲੈਣੀਆਂ ਮੇਰੇ ਵਾਸਤੇ ਪੋਸੀਬਲ ਨਹੀਂ ਹੋ ਪਾਉਂਦੀਆਂ। ਮੈਂ ਇਸ ਕਰਕੇ, ਮੇਰੇ ਕੋਲ ਕਰੀਬਨ 200 ਡਾਕਟਰਸ ਨੇ ਜੀ ਜਿਹੜੇ ਕੰਮ ਕਰਦੇ ਨੇ, ਔਰ ਬੜੇ ਐਕਸਪੀਰੀਅੰਸ ਡਾਕਟਰ ਨੇ, ਕਈ ਮੇਰੇ ਨਾਲ ਪਿਛਲੇ 10-10 ਸਾਲਾਂ ਤੋਂ ਜੁੜੇ ਹੋਏ ਨੇ। ਮੇਰੇ ਕਿਸੇ ਵੀ ਡਾਕਟਰ ਦੇ ਨਾਲ ਕਿਸੇ ਵੀ ਪੇਸ਼ੈਂਟ ਨੇ ਕੁਛ ਵੀ ਪੁੱਛਣਾ ਹੈ, ਐਬਸੋਲੂਟਲੀ ਫ੍ਰੀ ਆਫ ਕਾਸਟ ਹੈ, ਉਹਦੇ ਕੋਈ ਚਾਰਜਸ ਨਹੀਂ, ਕੋਈ ਚਾਰਜਸ ਨਹੀਂ ਹੈਗੇ। ਤੇ ਜੇ ਵਿਜ਼ਿਟ ਕਰਦੇ ਜੀ, ਵਿਜ਼ਿਟ ਕਿੱਥੇ ਕਿੱਥੇ ਕਰ ਸਕਦੇ? ਜੇ ਵਿਜ਼ਿਟ ਕਰਦੇ ਨੇ, ਵਿਜ਼ਿਟ ਕਰਕੇ ਕੋਈ ਮੇਰੇ ਕੋਲ ਆ ਜਾਵੇ, ਮੈਂ ਚੰਡੀਗੜ੍ਹ ਸੈਂਟਰ ਦੇ ਅੰਦਰ ਹੁੰਦਾ ਵਾਂ ਜਾਂ ਅੰਮ੍ਰਿਤਸਰ ਜ਼ਿਆਦਾ ਰਹਿੰਦਾ ਵਾਂ, ਮੇਰੇ ਜਿਹੜੇ ਓਪੀਡੀਜ ਨੇ ਉਹ ਜਗ੍ਹਾ ਤੋਂ ਜਗ੍ਹਾ ਹੁੰਦੇ ਨੇ। ਨੋਰਮਲ ਕੰਸਲਟੈਂਸੀ ਚਾਰਜਿਸ ਜਿਹੜੇ ਮੇਰੇ ਨੇ ਉਹ 10,000 ਨੇ, ਜਦੋਂ ਪੇਸ਼ੈਂਟ ਦੇ ਨਾਲ ਗੱਲ ਕਰਦੇ ਨੇ, ਅਗਰ ਪ੍ਰੋਪਰ ਕਰਦੇ ਨੇ। ਬਟ ਮੇਰੀ ਹਰ ਹਫ਼ਤੇ ਓਪੀਡੀਜ਼ ਹੁੰਦੀਆਂ ਨੇ, ਉਹ ਓਪੀਡੀਜ਼ ਜਿਹੜੀਆਂ ਨੇ ਉਹਨਾਂ 'ਚ ਚਾਰਜਿਸ ਆਲਮੋਸਟ ਨਿਗਲੀਜੀਬਲ ਨਾਮ ਮਾਤਰ ਹੁੰਦੇ ਨੇ। ਉਹ ਆਮ ਤੌਰ 'ਤੇ ਮੇਰੀਆਂ ਵੀਡੀਓ ਕਾਨਫਰੰਸਿੰਗ ਜਿਹੜੀਆਂ ਇੰਟਰਨੈਸ਼ਨਲ ਨੇ ਉਹ ਫਰਾਈਡੇਜ਼ ਨੂੰ ਹੁੰਦੀਆਂ ਨੇ। ਸਾਰਾ ਹਫ਼ਤਾ ਜਿਹੜੇ ਪੇਸ਼ੈਂਟਸ ਮੇਰੇ ਡਾਕਟਰਸ ਨੂੰ ਲੱਗਦੇ ਨੇ ਕਿ ਇਹ ਪੇਸ਼ੈਂਟ ਜਿਹੜੇ ਨੇ ਜ਼ਰੂਰੀ ਨੇ ਮੈਨੂੰ ਦਿਖਾਉਣੇ, ਇਹਨਾਂ ਦਾ ਕੰਮ ਜਿਹੜਾ ਪ੍ਰੋਬਲਮ ਜਿਹੜੀ ਉਹ ਯਾਦ ਆਵੇ, ਫਿਰ ਉਹ ਲਾਈਨਅਪ ਕਰ ਦਿੰਦੇ ਨੇ। ਜਦੋਂ ਮੈਂ ਨਿਊਯਾਰਕ ਆਉਂਦਾ ਵਾਂ ਜਾਂ ਮੈਂ ਕੈਲੀਫੋਰਨੀਆ ਆਉਂਦਾ ਵਾਂ ਆਪਣੀ ਓਪੀਡੀਜ਼ ਉੱਤੇ, ਫਿਰ ਉਹ ਪੇਸ਼ੈਂਟਸ ਮੈਨੂੰ ਉੱਥੇ ਮਿਲਦੇ ਨੇ, ਅਤੇ ਜਿਹੜੇ ਪੇਸ਼ੈਂਟਸ ਜਿਹੜੇ ਨੇ ਅਦਰਵਾਈਜ਼ ਰੂਟੀਨ 'ਚ ਦੇਖਣੇ ਜ਼ਰੂਰੀ ਨੇ ਉਹ ਵੀਡੀਓ ਕਾਨਫਰੰਸਿੰਗ ਰਾਹੀਂ। ਬਾਕੀ ਜੱਗੀ ਜੀ ਦੇਖੋ, ਜਿੱਥੇ ਲੋੜ ਹੈ, ਮੈਂ ਹਮੇਸ਼ਾ ਆਪਣੇ ਵਿਊਅਰਸ ਨੂੰ ਇੱਥੇ ਇੰਡੀਆ 'ਚ ਵੀ ਮੈਂ ਇੱਕੋ ਚੀਜ਼ ਕਹਿੰਦਾ ਹੁੰਦਾ ਵਾਂ ਕਿ ਜੇ ਤੁਹਾਨੂੰ ਕੋਈ ਐਸਾ ਬੰਦਾ ਮਿਲ ਜਾਏ ਜਿਹਨੂੰ ਤੁਹਾਨੂੰ ਲੱਗਦਾ ਕੋਈ ਫਾਈਨੈਂਸ਼ੀਅਲ ਕੰਸਟ੍ਰੇਨਸ ਨੇ, ਮੁਫ਼ਤ 'ਚ ਵੀ ਇਲਾਜ ਆਪਾਂ ਕਰਦੇ ਹਾਂ, ਜਿੱਥੇ ਤੁਹਾਨੂੰ ਲੱਗੇ ਕਿਸੇ ਨੂੰ ਲੋੜ ਹੈ, ਕੋਈ ਲੋੜੀਂਦਾ ਬੰਦਾ ਵੈ, ਤੁਸੀਂ ਇੰਡੀਆ 'ਚ ਵੀ ਸਾਡੇ ਕੋਲ ਭੇਜ ਸਕਦੇ ਹੋ। ਆਪਾਂ 1 ਰੁਪਇਆ ਵੀ ਨਹੀਂ ਲਵਾਂਗੇ, ਦਵਾਈ ਵੀ ਸਾਰੀ ਫ੍ਰੀ ਆਫ ਕੋਸਟ ਦੇਵਾਂਗੇ। ਐਂਡ ਸੇਮ US 'ਚ ਵੀ ਤੁਹਾਨੂੰ ਕੋਈ ਲੋੜੀਂਦਾ ਬੰਦਾ ਮਿਲਦਾ ਵੈ, ਤੁਸੀਂ ਸਾਡੇ ਕੋਲ ਰੈਫਰ ਕਰ ਸਕਦੇ ਹੋ, ਕੁਛ ਨਹੀਂ ਚਾਰਜ ਕਰਾਂਗੇ। ਮੇਨ ਇਹ ਆ ਵੀ ਫੋਨ ਕਰ ਲਓ, ਜਿਹਨੇ ਵੀ ਫੋਨ ਕਰਨਾ, ਤਾਂ ਫੋਨ ਦਾ ਕੋਈ ਚਾਰਜ ਨਹੀਂ ਹੈਗਾ, ਫੋਨ ਦੇ ਉੱਪਰ ਨਾ ਤੁਹਾਨੂੰ ਕਿਸੇ ਨੇ ਕ੍ਰੈਡਿਟ ਕਾਰਡ ਮੰਗਣਾ, ਸਲਾਹ ਤੁਹਾਨੂੰ ਦੇਣਗੇ। ਜੇ ਦਵਾਈ ਤੁਸੀਂ ਸਾਡੇ ਦਰਸ਼ਕ ਨਾਲ ਗੱਲ ਕਰਦਾ, ਮੈਂ ਦਵਾਈ ਲੈਣਗੇ ਤਾਂ ਫਿਰ ਜ਼ਰੂਰ ਚਾਰਜ ਕਰਨਗੇ ਜੋ ਵੀ ਜਾਇਜ਼ ਹੋਇਆ। ਅਸੀਂ ਆਈਏ ਜੀ ਫਿਰ ਉਸੇ ਸਵਾਲ ਦੇ ਉੱਪਰ ਹੀ ਕਿ ਤੁਸੀਂ ਇਹ ਜਿਹੜੀ ਤੁਸੀਂ ਚੀਜ਼ ਦੱਸੀ ਹੈ ਵੀ ਉਹਦੀ ਘਾਟ ਹੋ ਜਾਂਦੀ, ਉਹ ਕਿਹੜੇ ਕਿਹੜੇ ਖਾਣੇ 'ਚ ਪੂਰੀ ਹੁੰਦੀ ਹੈ ਜੀ? ਇੱਕ ਤਾਂ ਤੁਸੀਂ ਕਿਹਾ ਵੀ ਕੋਈ ਨਾ ਕੋਈ ਲੈ ਲੈਣਾ ਚਾਹੀਦਾ ਟੋਨਿਕ, ਕੋਈ ਨਾ ਕੋਈ ਰੂਟੀਨ ਦੇ ਵਿੱਚ ਕੋਈ ਨਾ ਕੋਈ ਬ੍ਰੇਨ ਵਾਸਤੇ ਲੈਣੀ ਚਾਹੀਦੀ ਹੈ ਕੋਈ ਨਾ ਕੋਈ ਗੋਲੀ, ਅਤੇ ਅਦਰਵਾਈਜ਼ ਖਾਣਿਆਂ ਦੇ ਵਿੱਚ ਨਟਸ ਸਭ ਤੋਂ ਜ਼ਰੂਰੀ ਨੇ। ਨਟਸ, ਬਦਾਮ, ਦੇਖੋ ਕੋਈ ਟਾਈਮ ਸੀ ਬਦਾਮ ਭਿਉਂ ਕੇ ਅਤੇ ਖਾਣਾ ਬਹੁਤ ਇੱਕ ਰੈਗੂਲਰਿਟੀ ਸੀ। ਅੱਜ ਦੀ ਡੇਟ 'ਚ ਜਾਂ ਤਾਂ ਆਪਾਂ ਖਾਂਦੇ ਨਹੀਂ ਹਾਂ ਬਦਾਮ, ਅਤੇ ਜੇ ਖਾਈਏ ਤਾਂ ਕਿਸੇ ਕੋਲ ਭਿਉਣ ਦਾ ਟਾਈਮ ਨਹੀਂ ਹੈ। ਅਨਲੱਕੀਲੀ ਜਿਸ ਤਰ੍ਹਾਂ ਆਪਾਂ ਸਬਜ਼ੀ ਪਕਾਉਣ ਲੱਗਿਆਂ, ਜੇ ਰਾਜਮਾਂਹ ਨੂੰ ਰਾਤੀ ਭਿਉਂ ਦਈਏ, ਚਿੱਟੇ ਛੋਲਿਆਂ ਨੂੰ ਰਾਤੀ ਭਿਉਂ ਦਈਏ, ਤਾਂ ਸਬਜ਼ੀ ਜ਼ਿਆਦਾ ਵਧੀਆ ਬਣਦੀ ਅਤੇ ਪਚ ਵੀ ਛੇਤੀ ਜਾਂਦੇ ਨੇ। ਇਨ ਦਾ ਸੇਮ ਵੇ ਬਦਾਮਾਂ ਨੂੰ ਬਿਨਾਂ ਭਿਉਂਏ ਅਗਰ ਤੁਸੀਂ ਖਾਓਗੇ ਤਾਂ ਉਹ ਸਰੀਰ ਨੂੰ ਭਾਵੇਂ ਫਾਇਦਾ ਦੇ ਜਾਣ, ਬ੍ਰੇਨ ਨੂੰ ਉਹਨਾਂ ਨੇ ਕੋਈ ਫਾਇਦਾ ਨਹੀਂ ਦੇਣਾ। ਇਸ ਕਰਕੇ ਬਦਾਮ ਨੂੰ ਰਾਤੀ ਭਿਉਂ ਕੇ ਤੁਸੀਂ ਖਾਓ, ਚਾਰੇ ਮਗਜ਼ ਖਾਓ। ਜਿਹੜਾ ਇਸ ਤੋਂ ਇਲਾਵਾ ਅਖਰੋਟ ਹੈ, ਅਖਰੋਟ ਦੁਬਾਰਾ ਬਹੁਤ ਵਧੀਆ ਇੱਕ ਡਾਈਟ ਹੈ ਨਿਊਟ੍ਰੀਸ਼ੀਅਸ ਬ੍ਰੇਨ ਵਾਸਤੇ। ਮੇਥੀ ਦੇ ਸੀਡ, ਰੀਸਰਚ ਹੋ ਚੁੱਕੀ ਹੈ ਜੀ ਪ੍ਰੋਪਰ ਕਿ ਅਗਰ ਆਪਾਂ ਮੇਥੀ ਦੇ ਸੀਡ ਰੈਗੂਲਰਲੀ ਖਾਂਦੇ ਹਾਂ ਐਲਜ਼ਾਈਮਰਸ ਤੋਂ, ਉਹ ਸਾਡਾ ਬਚਾਅ ਕਰਦੇ ਨੇ। ਧਨੀਆ ਸੁੱਕਾ, ਆਪਾਂ ਸੁੱਕਾ ਧਨੀਆ ਅਕਸਰ ਸਬਜ਼ੀਆਂ ਦੇ ਅੰਦਰ ਪਾਉਂਦੇ ਹਾਂ, ਉਹ ਵੀ ਇੱਕ ਬ੍ਰੇਨ ਟੋਨਿਕ ਹੈ। ਕਾਲੀ ਮਿਰਚ, ਕਾਲੀ ਮਿਰਚ ਆਪਾਂ ਆਮ ਤੌਰ 'ਤੇ ਗਲੇ ਵਾਸਤੇ ਸੁਣੀ ਦੀ ਹੈ, ਪੇਟ ਵਾਸਤੇ ਸੁਣੀ ਦੀ ਹੈ, ਸਵਾਦ ਵਾਸਤੇ ਸੁਣੀ ਦੀ ਹੈ, ਲੇਕਿਨ ਤੁਸੀਂ ਖੁਦ ਸੋਚ ਕੇ ਦੇਖੋ ਸ਼ਰਦਾਈ ਅੰਦਰ ਕਾਲੀ ਮਿਰਚ ਪਾਈ ਜਾਂਦੀ ਸੀ, ਔਰ ਉਹਦਾ ਕਾਰਨ ਇਹ ਕਿ ਬ੍ਰੇਨ ਨੂੰ ਬਿਲਕੁਲ ਤਰਾਵਟ ਦਿੰਦੀ ਹੈ ਜੀ ਕਾਲੀ ਮਿਰਚ। ਇਹ ਕੋਮਨ ਚੀਜ਼ਾਂ ਨੇ, ਆਮ ਤੌਰ 'ਤੇ ਸਾਡੇ ਕੋਲ ਹੈਗੀਆਂ ਨੇ, ਲੇਕਿਨ ਆਪਾਂ ਇਹਨਾਂ ਦਾ ਰੈਗੂਲਰਲੀ ਇਸਤੇਮਾਲ ਨਹੀਂ ਕਰ ਰਹੇ। ਔਰ ਪ੍ਰੋਬਲਮ ਇਹ ਹੈ ਕਿ ਦੇਖੋ ਬ੍ਰੇਨ ਨੂੰ ਤਾਂ ਰੋਜ਼ ਚਾਹੀਦੀਆਂ ਨੇ ਚੀਜ਼ਾਂ ਇਹ, ਤੁਸੀਂ ਕੁਛ ਨਾ ਕੁਛ ਦਿੰਦੇ ਰਹੋਗੇ ਤਾਂ ਬ੍ਰੇਨ ਬਿਲਕੁਲ ਹੈਲਦੀ ਰਹੇਗਾ। ਅਗਰ ਆਪਾਂ ਸੋਚੀਏ ਕਿ ਨਹੀਂ ਆਪਾਂ ਰੈਗੂਲਰਲੀ ਨਹੀਂ ਦੇਵਾਂਗੇ, ਕਦੀ ਇੱਕ ਦਿਨ ਖਾ ਲਵਾਂਗੇ, ਫਿਰ ਬ੍ਰੇਨ ਨੇ ਦਵਾਈਆਂ ਮੰਗਣੀਆਂ ਹੀ ਨੇ। ਅਤੇ ਅਗਰ ਆਯੁਰਵੇਦ ਦੀ ਗੱਲ ਕਰੀਏ, ਤੁਹਾਡੀ ਗੱਲ ਕਰੀਏ, ਐਂਡੀ ਕੇਅਰ ਦੀ ਗੱਲ ਕਰੀਏ, ਤਾਂ ਉਹਦੇ 'ਚ ਕਿਹੜੀ ਹੈਗੀ ਦਵਾਈ ਜੇ ਕਿਸੇ ਨੇ ਮੰਗਵਾਉਣੀ ਹੋਵੇ ਤਾਂ ਉਹ ਕਾਲ ਕਰਕੇ ਇੱਦਾਂ ਮੰਗਵਾ ਸਕਦਾ ਜਾਂ ਪਹਿਲਾਂ ਉਹਨੂੰ ਦੱਸਣਾ ਪਏਗਾ ਸਾਰਾ ਆਪਣਾ? ਦੇਖੋ ਅਗਰ ਤਾਂ ਪ੍ਰੋਬਲਮ ਥੋੜ੍ਹੀ ਹੈ ਔਰ ਆਪਾਂ ਸਿਰਫ ਇਹ ਚਾਹੁੰਦੇ ਹਾਂ ਕਿ ਆਪਾਂ ਬ੍ਰੇਨ ਨੂੰ ਆਪਣੇ ਇੱਕ ਨਿਊਟ੍ਰੀਸ਼ਨ ਦੇਣੀ ਹੈ, ਉਹਦਾ ਨਾਮ ਹੈ ਮੈਮ ਪਲੱਸ ਕੈਪਸੂਲਸ। ਮੈਮ ਪਲੱਸ ਕੈਪਸੂਲਸ ਸਾਡੇ ਨਿਊਯਾਰਕ ਸੈਂਟਰ 'ਤੇ ਵੀ ਅਵੇਲੇਬਲ ਨੇ, ਬੜੇ ਈਜ਼ੀਲੀ ਉਹ ਮਿਲ ਜਾਂਦੇ ਨੇ। ਮੈਮ ਪਲੱਸ ਇਹਦੇ 'ਚ ਆਪਾਂ ਬ੍ਰਹਮੀ ਦਾ ਇਸਤੇਮਾਲ ਕੀਤਾ ਹੋਇਆ, ਅਸ਼ਵਗੰਧਾ ਦਾ ਇਸਤੇਮਾਲ ਕੀਤਾ ਹੈ, ਸ਼ੰਖ ਪੁਸ਼ਪੀ ਦਾ ਇਸਤੇਮਾਲ ਕੀਤਾ ਹੋਇਆ, ਜਿਹੜੀਆਂ ਮੇਧ ਰਸਾਇਣ ਆਚਾਰੇ ਚਰਕ ਨੇ ਦੱਸੀਆਂ ਨੇ ਬ੍ਰੇਨ ਨੂੰ ਹੈਲਦੀ ਰੱਖਣ ਵਾਸਤੇ, ਉਹਨਾਂ ਦਾ ਇਸਤੇਮਾਲ ਕੀਤਾ ਗਿਆ। ਅਗਰ ਪ੍ਰੋਬਲਮ ਥੋੜ੍ਹੀ ਜ਼ਿਆਦਾ ਹੈ
ਬੰਦੇ ਨੂੰ ਨਾਲ ਡਿਪਰੈਸ਼ਨ ਵੀ ਹੋ ਰਿਹਾ ਵਾ, ਤੰਗੀ ਵੀ ਹੈ ਬਹੁਤ. ਦੈਨ ਸਿਫੈਲੇਗੋ ਕੈਪਸੂਲ, ਸਿਫੈਲੇਗੋ ਕੈਪਸੂਲ ਵੀ ਸਾਡੇ ਨਿਊਯਾਰਕ ਸੈਂਟਰ 'ਚ ਵੀ ਅਵੇਲੇਬਲ ਨੇ. ਇਹਦੇ 'ਚ ਉਸਤਖਦੂਸ ਜਿਹੜਾ ਵਾ ਲਿਵੈਂਡਰ ਨੂੰ ਕਿਹਾ ਜਾਂਦਾ, ਔਰ ਐਕਸੀਲੈਂਟ ਬ੍ਰੇਨ ਟੋਨਿਕ ਆ ਉਸਤਖਦੂਸ. ਯੂਨਾਨੀ ਦਵਾਈਆਂ 'ਚ ਹਕੀਮ ਵੀ ਇਹਨਾਂ ਨੂੰ ਇਸਤੇਮਾਲ ਕਰਦੇ ਸੀ ਉਸਤਖਦੂਸ ਨੂੰ, ਔਰ ਆਯੁਰਵੈਦਿਕ ਦਵਾਈਆਂ 'ਚ ਜਿਹੜੇ ਵੈਦ ਵੀ ਇਸਤੇਮਾਲ ਕਰਦੇ ਸੀ. ਤੁਸੀਂ ਸਿਫੈਲੇਗੋ ਅਗਰ ਜ਼ਿਆਦਾ ਪ੍ਰੋਬਲਮ ਹੈ, ਅਗਰ ਡਿਪਰੈਸ਼ਨ ਵੀ ਲੱਗ ਰਿਹਾ ਵਾ, ਲੈਕ ਆਫ ਸਲੀਪ ਹੈ, ਐਂਗਜ਼ਾਇਟੀ ਬਹੁਤ ਰਹਿ ਰਹੀ ਹੈ, ਫਿਰ ਤੁਸੀਂ ਸਿਫੈਲੇਗੋ. ਔਰ ਅਗਰ ਤੁਸੀਂ ਤੰਦਰੁਸਤ ਹੋ, ਤੁਸੀਂ ਆਪਣੇ ਆਪ ਨੂੰ ਮੇਨਟੇਨ ਰੱਖਣਾ ਚਾਹੁੰਦੇ ਹੋ, ਫਿਰ ਤੁਸੀਂ ਮੈਮ ਪਲੱਸ ਕੈਪਸੂਲਸ ਲੈ ਸਕਦੇ ਹੋ ਜੀ. ਇਹ ਆਨਲਾਈਨ ਅਵੇਲੇਬਲ ਹੈਗੇ ਜੀ? ਬਿਲਕੁਲ ਆਨਲਾਈਨ ਅਵੇਲੇਬਲ ਨੇ ਜੀ, ਆਨਲਾਈਨ ਆਫਲਾਈਨ ਦੋਨੋਂ ਅਵੇਲੇਬਲ ਨੇ. ਔਰ ਕਿਉਂਕਿ ਨਿਊਯਾਰਕ ਤੋਂ ਹੀ ਸ਼ਿਪ ਹੋਣੇ ਨੇ ਤੇ 48 ਆਵਰਸ 'ਚ ਪਹੁੰਚ ਵੀ ਜਾਂਦੇ ਨੇ ਜੀ, ਕੋਈ ਪ੍ਰੋਬਲਮ ਨਹੀਂ ਆ. ਚਲੋ ਜੀ, ਠੀਕ ਹੈ. ਪਹਿਲਾਂ ਤਾਂ ਮੈਂ ਮੰਗਾਉਣਾ ਜੀ ਸੇਠੀ ਸਾਹਿਬ ਨੂੰ ਗੱਲ ਕਰਕੇ. ਸੇਠੀ ਸਾਹਿਬ ਕਾਫੀ ਸਰਗਰਮ ਨੇ ਇੱਥੇ ਕੈਲੀਫੋਰਨੀਆ ਦੇ ਵਿੱਚ, ਸਾਡੇ ਸਾਰੇ ਨਿਊਯਾਰਕ ਦੇ ਵਿੱਚ ਤਾਂ ਹੈਗੇ ਹੈ, ਕੈਲੀਫੋਰਨੀਆ ਦੇ ਵਿੱਚ ਵੀ ਕਾਫੀ ਸਰਗਰਮ ਨੇ. ਅਤੇ ਡਾਕਟਰ ਸਾਹਿਬ ਇੱਕ ਬ੍ਰੇਕ ਹੋਰ ਲੈ ਲੈਂਦੇ ਜੀ, ਬ੍ਰੇਕ ਤੋਂ ਬਾਅਦ ਫਿਰ 5-4 ਮਿੰਟ ਬਚਣਗੇ ਅਤੇ ਫਿਰ ਆਪਾਂ ਹੋਰ ਗੱਲ ਕਰਾਂਗੇ. ਕਾਲਾਂ ਵਗੈਰਾ ਹੋਈਆਂ ਡਾਕਟਰ ਆਪਣੇ ਦਰਸ਼ਕਾਂ ਦੀਆਂ, ਤੋਂ ਵੀ ਅਸੀਂ ਜ਼ਰੂਰ ਲਵਾਂਗੇ. ਅਤੇ ਤੁਹਾਡਾ ਬਹੁਤ ਧੰਨਵਾਦ ਤੁਸੀਂ ਨਾਲ ਜੁੜੇ ਹੋਏ ਸਵੇਰੇ ਸਵੇਰੇ ਹੋ. ਅਤੇ ਇੱਕ ਸਾਡੇ ਦਰਸ਼ਕ ਵੀ ਜਿਹੜੇ ਹੈਗੇ ਨੇ, ਮੈਂ ਇੱਕ ਵਾਰ ਫਿਰ ਦੱਸ ਦੇਵਾਂ, ਡਾਕਟਰ ਸਾਹਿਬ ਦਾ ਨੰਬਰ 1-800-684-5925 ਜਿਹੜਾ ਹੈਗਾ ਉਹ ਲਾ ਕੇ ਤੁਸੀਂ ਗੱਲ ਕਰ ਸਕਦੇ ਹੋ. ਲੰਬੀ ਗੱਲ ਕਰਨੀ ਚਾਹੁੰਦੇ ਹੋ ਤਾਂ ਸੰਬੰਧਿਤ ਡਾਕਟਰ ਦੇ ਨਾਲ ਤੁਹਾਡੀ ਗੱਲ ਕਰਾ ਦਿੱਤੀ ਜਾਊਗੀ, ਅਤੇ ਜਿਹੜੀ ਭਾਸ਼ਾ 'ਚ ਵੀ ਤੁਸੀਂ ਗੱਲ ਕਰਨੀ ਚਾਹੁੰਦੇ ਹੋ ਉਸ ਭਾਸ਼ਾ ਦੇ ਵਿੱਚ ਹੀ ਤੁਹਾਡੀ ਗੱਲ ਕਰਵਾ ਦਿੱਤੀ ਜਾਏਗੀ. ਅਤੇ ਡਾਕਟਰ ਸਾਹਿਬ ਨਾਲ ਸਪੈਸ਼ਲ ਗੱਲ ਕਰਨੀ ਹੈ ਤਾਂ ਉਹਦੇ ਬਾਰੇ ਵੀ ਤੁਸੀਂ ਫੋਨ ਕਰਕੇ ਉਹਨਾਂ ਨੂੰ ਗੱਲ ਕਰ ਸਕਦੇ ਵੀ ਅਸੀਂ ਡਾਕਟਰ ਸਾਹਿਬ ਨੂੰ ਮਿਲਣਾ. ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੋਵਾਂਗੇ, ਦੇਖਦੇ ਰਹੋ ਜਸਟ ਪੰਜਾਬੀ ਜੀ. ਥੋੜ੍ਹਾ ਸਮਾਂ ਹੈਗਾ ਅਤੇ ਇਹਦੇ ਵਾਸਤੇ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ, ਜਾਣਦੇ ਹਾਂ ਕੋਈ ਹੋਰ ਖਾਸ ਚੀਜ਼ ਜਿਹੜੀ ਕੋਈ ਸਾਡੇ ਦਰਸ਼ਕਾਂ ਵਾਸਤੇ ਹੋਵੇ. ਡਾਕਟਰ ਸਾਹਿਬ, ਇਹ ਜਿਹੜੀ ਅਸੀਂ ਬਿਮਾਰੀ ਦੀ ਗੱਲ ਕੀਤੀ ਹੈ ਅਤੇ ਇਹਦੇ ਹੋਰ ਵੀ ਕੋਈ ਕਾਰਨ ਹੈਗੇ ਨੇ, ਜਾਂ ਜਿਹੜੀ ਅਸੀਂ ਗੱਲ ਕੀਤੀ ਵੀ ਇੱਕ ਉਮਰ ਤੋਂ ਬਾਅਦ ਇਹ ਪ੍ਰੋਬਲਮ ਆਉਂਦੀ ਹੈ, ਅਤੇ ਜਾਂ ਕਿਸੇ ਵੀ ਉਮਰ 'ਚ ਆ ਸਕਦੀ ਹੈ? ਆਮ ਤੌਰ 'ਤੇ ਜੱਗੀ ਜੀ ਹਾਂ ਆਉਂਦੀ ਤਾਂ ਹੈ, ਜਿਹੜੀ ਜੀ ਲੇਟਰ ਹਾਫ ਆਫ ਆਪਣੀ ਲਾਈਫ 'ਚ ਹੀ ਹੈ, ਮਤਲਬ ਹਾਲੀ ਲੱਕੀਲੀ ਹੈ, ਬਹੁਤ ਛੋਟੀ ਏਜ 'ਚ ਨਹੀਂ ਹੁੰਦੀ ਹੈ. ਇੱਕ ਬੜਾ ਕੋਮਨ ਕਾਰਨ ਮੈਂ ਜ਼ਰੂਰ ਦੇਖਿਆ ਵਾ ਇਹਦੇ ਵਧਣ ਦਾ, ਔਰ ਉਹ ਇਹ ਦੇਖਿਆ ਕਿ ਅੱਜ ਕੱਲ੍ਹ ਲੋਕ ਦੇਸੀ ਘਿਓ ਨੂੰ ਆਪਣਾ ਦੁਸ਼ਮਣ ਮੰਨਣ ਲੱਗ ਗਏ ਨੇ. ਹਾਂਜੀ. ਔਰ ਤੁਸੀਂ ਦੇਖੋ ਸਾਡੇ ਜਿਹੜੀ, ਅਗਰ ਆਪਾਂ ਆਪਣੀ ਕਲਚਰ ਦੀ ਗੱਲ ਕਰੀਏ ਤਾਂ ਚਾਹੇ ਉਹ ਦੇਸੀ ਘਿਓ ਦੀ ਚੂਰੀ ਹੈ, ਚਾਹੇ ਉਹ ਮੂੰਗੀ ਦੀ ਦਾਲ ਦਾ ਹਲਵਾ ਹੈ, ਆਪਾਂ ਤਾਂ ਆਮ ਹਰ ਜਗ੍ਹਾ ਦੇ ਉੱਪਰ ਗਰਮ ਚੀਜ਼ ਜਿਹੜੀ ਦੇਸੀ ਘਿਓ ਦੀ ਬਣੀ ਹੈ ਅਤੇ ਮਿੱਠੀ ਹੈ, ਇਹ ਤਿੰਨ ਕੰਬੀਨੇਸ਼ਨ ਜਿਹੜੇ ਨੇ ਇਹ ਬ੍ਰੇਨ ਨੂੰ ਬਹੁਤ ਫਾਇਦਾ ਦਿੰਦੇ ਨੇ. ਤਰਾਵਟ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਬ੍ਰੇਨ ਨੂੰ ਪਸੰਦ ਨੇ. ਤੁਸੀਂ ਸੋਚੋ ਸਾਡੀਆਂ ਤੇ ਜਿਹੜੀਆਂ ਨਾਨੀਆਂ ਦਾਦੀਆਂ ਸੀ, ਕਹਿੰਦੇ ਤੇਰਾ ਦਿਮਾਗ ਬੜਾ ਖੁਸ਼ਕ ਹੋ ਗਿਆ, ਆ ਜਾ ਮੈਂ ਸਿਰ ਝਸ ਦੇਵਾਂ. ਸਿਰ ਝਸ ਦਿੰਦੀਆਂ ਸੀ, ਚੂਰੀ ਬਣਾ ਕੇ ਦੇ ਦਿੰਦੀਆਂ ਸੀ, ਘਿਓ ਵਾਲੀ ਤਰਾਵਟ ਵਾਲੀ ਚੀਜ਼ ਦਿੱਤੀ ਜਾਂਦੀ ਸੀ. ਅੱਜ ਸਾਡਾ ਬ੍ਰੇਨ ਤਰਸ ਗਿਆ ਉਹਨਾਂ ਚੀਜ਼ਾਂ ਦੇ ਵਾਸਤੇ, ਕਿਉਂਕਿ ਨਾ ਆਪਾਂ ਐਕਸਟਰਨਲੀ ਕੁਛ ਕਰ ਰਹੇ ਹਾਂ ਬ੍ਰੇਨ ਵਾਸਤੇ. ਅੱਜ ਤੁਸੀਂ ਚਾਹੇ ਮੇਰੇ ਵਾਲ ਦੇਖ ਲਓ, ਚਾਹੇ ਕਿਸੇ ਦੇ ਵੀ ਦੇਖ ਲਓ, ਆਪਾਂ ਤੇ ਸ਼ੈਂਪੂ ਕਰਕੇ ਸਾਰਿਆਂ ਨੇ ਵਾਲ ਨਾ ਬਿਨਾਂ ਕਿਸੇ ਚੀਜ਼ ਤੋਂ ਕੀਤੇ ਹੁੰਦੇ ਨੇ, ਖੁਸ਼ਕ ਪੂਰੇ ਵਾਲ ਹੋਏ ਹੁੰਦੇ ਨੇ. ਔਰ ਅਗਰ ਆਪਾਂ ਗੱਲ ਕਰੀਏ ਕਿ ਕੋਈ ਤਰਾਵਟ ਵਾਲੀ ਚੀਜ਼ ਹੀ ਜਾ ਰਹੀ ਹੈ, ਤੇ ਜਿਹੜਾ ਵੀ ਡਾਕਟਰ ਜਾਂ ਡਾਇਟੀਸ਼ੀਅਨ ਹੁੰਦਾ ਨਾ, ਤੁਹਾਨੂੰ ਹਮੇਸ਼ਾ ਹੀ ਕਹੇਗਾ ਜੀ ਮਿੱਠਾ ਘੱਟ ਖਾਓ, ਤੁਸੀਂ ਕੀ ਕਹਿੰਦੇ ਆ ਘਿਓ ਵਾਲੀ ਚੀਜ਼ ਨਾ ਖਾਓ. ਦੇਖੋ ਅਗਰ ਆਪਾਂ ਡਾਇਬਿਟੀਕਾਂ 'ਤੇ ਗੱਲ ਹੋਰ ਹੈ, ਅਗਰ ਆਪਾਂ ਡਾਇਬਿਟਿਕ ਨਹੀਂ ਹਾਂ ਔਰ ਆਪਾਂ ਫਿਜ਼ੀਕਲ ਵਰਕ ਪ੍ਰੋਪਰ ਕਰ ਸਕਦੇ ਹਾਂ, ਤੇ ਮਿੱਠੀ ਇੰਨੀ ਮਿੱਠਾ ਖਾਣਾ ਇੰਨੀ ਮਾੜੀ ਵੀ ਚੀਜ਼ ਨਹੀਂ ਹੈ. ਗਰਮ ਮਿੱਠਾ ਜਿਹੜਾ ਵਾ ਤਰਾਵਟ ਦੇਣ ਵਾਲਾ, ਮੂੰਗੀ ਦੀ ਦਾਲ ਦਾ ਹਲਵਾ ਹੋ ਗਿਆ, ਇਹ ਸਰੀਰ ਵਾਸਤੇ ਜ਼ਰੂਰੀ ਹੈ. ਹਫ਼ਤੇ 'ਚ ਸਾਨੂੰ 2-3 ਵਾਰੀ ਜ਼ਰੂਰ ਲੈਣਾ ਚਾਹੀਦਾ. ਫਿਜ਼ੀਕਲ ਵਰਕ ਵਧਾਉਣ ਦੀ ਜਗ੍ਹਾ 'ਤੇ ਆਪਾਂ ਇਹ ਬੋਡੀ ਦੀਆਂ ਰਿਕੁਆਇਰਮੈਂਟਸ ਜਿਹੜੀਆਂ ਨੇ ਇਹ ਘਟਾਈ ਜਾ ਰਹੇ ਹਾਂ. ਔਰ ਨੱਕ ਦੇ ਅੰਦਰ ਜਿਹੜਾ ਵਾ, ਮੈਂ ਤੁਹਾਨੂੰ ਐਡਵਾਈਸ ਕਰਾਂਗਾ ਜੀ ਸਾਰਿਆਂ ਨੂੰ, ਚਾਹੇ ਤਾਂ ਤੁਸੀਂ ਗੋਕਾ ਘਿਓ ਅਤੇ ਚਾਹੇ ਬਦਾਮ ਰੋਗਨ, ਅਗਰ ਆਪਾਂ ਆਪਣੀ ਮੈਮਰੀ ਨੂੰ ਇੰਪਰੂਵ ਰੱਖਣਾ ਚਾਹੁੰਦੇ ਹਾਂ, ਹਫ਼ਤੇ 'ਚ ਐਟਲੀਸਟ 1 ਵਾਰ ਜਾਂ 2 ਵਾਰ ਦੇਸੀ ਘਿਓ ਜਾਂ ਬਦਾਮ ਰੋਗਨ ਇਹ ਨੱਕ 'ਚ ਜ਼ਰੂਰ ਪਾਉਣਾ ਚਾਹੀਦਾ ਜੀ. ਠੀਕ ਹੈ ਜੀ. ਅਖੀਰ ਦੇ ਵਿੱਚ ਸਵਾਲ ਇਹ ਹੈ ਜੀ ਵੀ ਜਿਹੜੇ ਵਡੇਰੀ ਉਮਰ ਦੇ ਲੋਕ ਹੈਗੇ ਨੇ, ਅਸੀਂ ਬਹੁਤ ਸਾਰੇ ਘਰਾਂ ਵਿੱਚ ਦੇਖਦੇ ਹਾਂ, ਸਾਡੇ ਇੱਥੇ ਅਮਰੀਕਾ ਦੇ ਵਿੱਚ ਵੀ ਹੈਗੇ ਨੇ, ਬਹੁਤ ਲੋਕ ਅਮੀਰ ਵੀ ਬਹੁਤ ਨੇ ਅਤੇ ਪਰ ਉਹਨਾਂ ਦੇ ਬਜ਼ੁਰਗਾਂ ਨੂੰ ਇਹ ਪ੍ਰੋਬਲਮ ਹੈਗੀ, ਭੁੱਲ ਜਾਂਦੇ ਆ, ਈਵਨ ਬਾਥਰੂਮ ਵਗੈਰਾ ਜਾਂ ਟੋਇਲਟ ਜਾਣਾ ਅਤੇ ਉਹ ਵੀ ਨਹੀਂ ਦਿਮਾਗ ਕੰਮ ਕਰਦਾ, ਭੁੱਲ ਜਾਂਦੇ ਨੇ. ਅਤੇ ਕੀ ਵੱਡੀ ਉਮਰ ਦੇ ਲੋਕ ਜਿਹੜੇ ਨੇ ਉਹ ਵੀ ਇਸ ਬਿਮਾਰੀ ਤੋਂ ਠੀਕ ਹੋ ਸਕਦੇ ਨੇ? ਅਲਜ਼ਾਈਮਰ ਤੋਂ ਅਸੀਂ ਗੱਲ ਕਰ ਰਹੇ ਹਾਂ ਜੱਗੀ ਜੀ. ਬਿਲਕੁਲ, ਦੇਖੋ ਆਪਾਂ ਅਗਰ ਕਿਸੇ ਵੀ ਏਜ ਦੀ ਗੱਲ ਕਰ ਲਈਏ, ਹਰ ਏਜ ਦੇ ਅੰਦਰ ਜੇਕਰ ਸਹੀ ਇਲਾਜ ਸ਼ੁਰੂ ਹੋ ਜਾਏ ਤਾਂ ਇੱਕ ਤਾਂ ਬਿਮਾਰੀ ਅੱਗੇ ਵਧਣੋਂ ਰੁਕ ਜਾਂਦੀ ਹੈ, ਦੂਜਾ ਜੇ 100 ਪੈਸੇ ਬੰਦੇ ਨੂੰ ਫਰਕ ਨਹੀਂ ਵੀ ਪਏਗਾ ਤਾਂ 70 ਪੈਸੇ ਪੈ ਜਾਏਗਾ, 60 ਪੈਸੇ ਪੈ ਜਾਏਗਾ, ਇਨਸਾਨ ਬਹੁਤ ਬੈਟਰ ਹੋ ਜਾਏਗਾ. ਔਰ ਲਿਵੈਂਡਰ ਫਲਾਵਰਸ ਪੂਰੇ US 'ਚ ਅਵੇਲੇਬਲ ਨੇ, ਉਸਤਖਦੂਸ ਕਿਹਾ ਜਾਂਦਾ ਜੀ ਉਹਨੂੰ. ਤੁਸੀਂ ਲਿਵੈਂਡਰ ਫਲਾਵਰਸ ਨੂੰ ਦੇਸੀ ਘਿਓ 'ਚ ਭੁੰਨਣਾ, ਥੋੜ੍ਹੀ ਜਿਹੀ ਖਸਖਾਸ ਵਿੱਚ ਪਾਣੀ ਹੈ, ਚਾਰੇ ਮਗਜ਼ ਵਿੱਚ ਪਾ ਲਓ, ਉਹਨੂੰ ਭੁੰਨ ਕੇ ਇਸ ਤਰ੍ਹਾਂ ਪੁਰਾਣੇ ਟਾਈਮ 'ਤੇ
ਆਪਾਂ ਦੁੱਧ ਹੀ ਪੀਂਦੇ ਸੀ ਉਹਨੂੰ ਭੁੰਨ ਕੇ ਤੁਸੀਂ ਦੁੱਧ ਦੇ ਅੰਦਰ ਪਾਓ ਉਹਦੀ ਦੁੱਧ ਹੀ ਤੁਸੀਂ ਆਪਣੇ ਜਿਹੜੇ ਬਜ਼ੁਰਗ ਨੇ ਘਰ ਦੇ ਉਹਨਾਂ ਨੂੰ ਐਟਲੀਸਟ ਹਫ਼ਤੇ 'ਚ ਦੋ ਵਾਰੀ ਜ਼ਰੂਰ ਦਿਓ ਉਹਨਾਂ ਦੀ ਮੈਮਰੀ ਵੀ ਵਧੀਆ ਰਹੇਗੀ ਉਹਨਾਂ ਦਾ ਜਿਹੜਾ ਸਿਸਟਮ ਹੈ ਪੂਰਾ ਬੋਡੀ ਦਾ ਵਧੀਆ ਚੱਲੇਗਾ ਜੀ ਬਹੁਤ ਮਿਹਰਬਾਨੀ ਡਾਕਟਰ ਸਾਹਿਬ ਬਹੁਤ ਵਧੀਆ ਜਾਣਕਾਰੀ ਤੁਸੀਂ ਦਿੱਤੀ ਤੁਹਾਡਾ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਬਹੁਤ ਮਿਹਰਬਾਨੀ ਡਾਕਟਰ ਨਵਦੀਪ ਸ਼ਰਮਾ ਜੀ ਗੱਲ ਕਰ ਰਹੇ ਸੀਗੇ ਜੀ ਮੈਂ ਇੱਕ ਵਾਰ ਫਿਰ ਸਾਡੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਕਾਲ ਜੇ ਤੁਸੀਂ ਉਹਨਾਂ ਨੂੰ ਕਰਨੀ ਚਾਹੁੰਦੇ ਹੋ ਕਾਲ ਕਰੋਗੇ ਅਤੇ ਉੱਥੇ ਫੋਨ 'ਤੇ ਕੋਈ ਪੈਸਾ ਉਹ ਚਾਰਜ ਨਹੀਂ ਕਰਦੇ ਸਲਾਹ ਦੇਣ ਦਾ ਕੋਈ ਵੀ ਡਾਕਟਰ ਜਿਹੜੇ ਹੈਗੇ ਨੇ ਜਿਹੜੀ ਭਾਸ਼ਾ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਕਰ ਸਕਦੇ ਨੇ ਜਿਹੜੇ ਸੰਬੰਧਿਤ ਡਾਕਟਰ ਨੇ ਉਹਨਾਂ ਨਾਲ ਵੀ ਗੱਲ ਕਰ ਸਕਦੇ ਹੋ 1-888-624-5925 ਨੰਬਰ ਹੈਗਾ 1-888-624-5925 ਨੰਬਰ 'ਤੇ ਗੱਲ ਕਰੋਗੇ ਟੋਲ ਫਰੀ ਨੰਬਰ ਹੈ ਦੁਨੀਆ ਦੇ ਕਿਸੇ ਵੀ ਕੋਨੇ 'ਚੋਂ ਇਹਦੇ 'ਚ ਗੱਲ ਕਰ ਸਕਦੇ ਹੋ ਤਾਂ ਇਹ ਆਪਣੀ ਗੱਲ ਦਾ ਜਵਾਬ ਲੈ ਸਕਦੇ ਹੋ ਅਗਰ ਤੁਸੀਂ ਦਵਾਈ ਮੰਗਾਓਗੇ ਤਾਂ ਉਹਦੇ ਜੋ ਵੀ ਜਾਇਜ਼ ਪੈਸੇ ਆ ਉਹ ਡਾਕਟਰ ਸਾਹਿਬ ਚਾਰਜ ਕਰਨਗੇ ਜਿਵੇਂ ਉਹਨਾਂ ਨੇ ਕਿਹਾ ਸੋ ਉਮੀਦ ਕਰਦਾ ਜੀ ਅੱਜ ਦਾ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਹੋਏਗਾ ਜਾਣਕਾਰੀ ਵਧੀਆ ਲੱਗੀ ਹੋਊਗੀ ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com ਫੇਸਬੁੱਕ ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ ਸੈੱਲ ਨੰਬਰ 209-450-3380 ਵਟ ਕਿਤੇ ਵੀ ਸੰਪਰਕ ਕਰ ਸਕਦੇ ਹੋ ਅਤੇ ਮੈਂ ਅਖੀਰ ਦੇ ਵਿੱਚ ਜ਼ਰੂਰ ਇੱਕ ਗੱਲ ਦੱਸਣੀ ਚਾਹੁੰਦਾ ਇੱਕ ਤਾਂ ਜਿਹੜੀ ਪ੍ਰੋਗਰਾਮ ਹੋ ਰਿਹਾ ਮਿਸ ਐਂਡ ਮਿਸਿਜ਼ ਪੰਜਾਬਣ USA 16 ਅਕਤੂਬਰ 2021 ਨੂੰ LA ਦੇ ਵਿੱਚ ਹੋਏ ਈਵੈਂਟ ਹੋ ਰਹੀ ਆ ਔਰ ਲਾਈਵ ਜਸ ਪੰਜਾਬੀ 'ਤੇ ਦਿਖਾਵਾਂਗੇ ਇਹਦੀਆਂ ਟਿਕਟਾਂ ਵਗੈਰਾ ਚਾਹੀਦੀਆਂ ਅਤੇ ਉਹ ਕਿੰਮੀ ਵਰਮਾ ਜੀ ਦਾ ਨੰਬਰ ਹੈਗਾ 530-650-2727 530-650-2727 ਅਤੇ ਉੱਦਾਂ ਕੋਈ ਗੱਲਬਾਤ ਜਾਣਕਾਰੀ ਚਾਹੁੰਦੇ ਹੋ ਤਾਂ ਮੇਰਾ ਨੰਬਰ ਤੁਹਾਡੇ ਕੋਲ ਹੈਗਾ ਜੀ 209-450-3380 ਅਤੇ ਇੱਕ ਹੋਰ ਕਿਸਾਨ ਕਬੱਡੀ ਕੱਪ ਟਿਕੜੀ ਬਾਰਡਰ ਅਤੇ ਸਿੰਘੂ ਬਾਰਡਰ 'ਤੇ ਹੋ ਰਿਹਾ 22 ਸਤੰਬਰ ਤੋਂ ਲੈ ਕੇ 26 ਸਤੰਬਰ ਤੱਕ ਇਹ ਟੂਰਨਾਮੈਂਟ ਇੱਥੇ ਹੋ ਰਿਹਾ ਉੱਥੇ ਵੀ ਜਿਹੜੇ ਵੀ ਮਿੱਤਰ ਪਿਆਰੇ ਪਹੁੰਚ ਸਕਦੇ ਉੱਥੇ ਹੁੰਮ ਹੁੰਮਾ ਕੇ ਪਹੁੰਚੋ ਜੀ ਸਿੰਘੂ ਅਤੇ ਟਿਕਰੀ ਬਾਰਡਰ 'ਤੇ 22 ਸਤੰਬਰ ਤੋਂ 26 ਸਤੰਬਰ ਤੱਕ ਅਤੇ ਇਹਦਾ ਜਿਹੜਾ ਪਹਿਲਾ ਇਨਾਮ ਹੈਗਾ ਉਹ ਗਾਖਲ ਬ੍ਰਦਰ ਜਿਹੜੇ ਸਾਡੇ ਇੱਥੇ ਕੈਲੀਫੋਰਨੀਆ ਦੇ ਵਿੱਚ ਹੈਗੇ ਨੇ A&I ਟਰੈਕਿੰਗ ਵਾਲੇ ਉਹ ਭਰਾ ਜਿਹੜੇ ਨੇ ਅਮੋਲਕ ਸਿੰਘ ਗਾਖਲ ਸਾਹਿਬ ਅਤੇ ਉਹਨਾਂ ਦੇ ਬ੍ਰਦਰ ਉਹਨਾਂ ਵੱਲੋਂ ਪਹਿਲਾ ਇਨਾਮ 500,000 ਦਾ ਉਹਨਾਂ ਨੇ ਸਪੋਂਸਰ ਕੀਤਾ ਅਖੀਰ ਦੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਖੁਸ਼ ਰਹੋ ਖੁਸ਼ ਰੱਖੋ ਰੱਬ ਰਾਖਾ ਜੀਵੇ ਪੰਜਾਬ ਜੀਵੇ ਪੰਜਾਬੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ ਸਰਬੱਤ ਦਾ ਭਲਾ